हाँ जी, सत श्रीकाल सारे पंजाबियों नूं। ते अज दे ब्लॉग दे विच आपां नायगरा फॉल गए सीगे, ते उत्थे तुहानूं दिखाउंदे आ की कुछ देखण नूं मिल सकदा नायगरा फॉल अपने यारां दोस्तां नाल। इधर भाई विक्की ते सतवीर, किवें दा फील हो रहा? फिर बहुत वधिया फील हो रहा। वधिया भाजी, ठंड बहुत है, ठंड बहुत है। ते अज ही एवें कह लो भी ईयर दा एंड होया, नवां साल चढ़िया, ठीक है, ते बर्फ स्टार्ट हो गई है, ते इसे तरह आपां हुण चलदे आ अगे। तो हाँ जी, इस टाइम खड़े आप स्काईलाइन टावर के सामने। इतने भी पार्किंग आ, पेड पार्किंग होंगी है, जिवें कि तुसीं इत्थे देख सकते हो, इन्होंने लिखा हुआ $25 आ वाली साइड ते। पर आप गड्डी पार्क करके आए हैं पार्किंग लॉट बी दे विच, और उधर वो काफ़ी बड़ा पार्किंग लॉट है, ठीक है। तो मैं सारे पार्किंग लॉटों का लिंक डिस्क्रिप्शन दे विच पा दूंगा, तो उत्थे जाके तुसीं लभ सकदे हो। सिंपल टैप करना तो तुहानूं गूगल लोकेशन मिल जूगी, ठीक है। तो असीं टिकटां खरीदियां सीगियां स्काईलाइन टावर दियां, ठीक है। हाँ, ये रहा स्काईलाइन टावर, ठीक है, काफ़ी उपर तक जाता। तो यदि टिकट का प्राइस हैगा समवेयर $19, तो ऑनलाइन भी तुसीं खरीद सकते हो, तो इत्थे आके भी खुद खरीद सकते हो। तो एक होर बहुत घैंट चीज़ होनी अज, अज 8 बजे भी पटाके चलने हैं, ठीक है, तो रात को 12 बजे भी पटाके चलने हैं। तो कोशिश आ भी सारिया चीज़ें असी ब्लॉग दे विच कवर करिए। तो हुण असीं चलते हैं स्काईलाइन टावर के अंदर, तो तुहानूं दिखाउणे आ उपर का नज़ारा। तो आ रहा पार्किंग लॉट, वो दूजी साइड भी आप जावे बाद चो, तो हुण लई चलते आप इतों की। आ रहा एंट्री गेट, इतों की एंटर हो सकते हो तुसीं, ठीक है, चलते हैं आप अगे। तो हाँ जी, असीं सामने आ चुके हैं स्काईलाइन टावर के। इतने अंदर जाके सानूं जिहड़ी असीं ऑनलाइन टिकटां खरीदियां सी उहदा एक कोड मिलिया सी, उह कोड असीं डैस्क ते जाके स्कैन करना, तां उत्थों सानूं एक फिजिकल कॉपी मिल जू, वो फिजिकल कॉपी लैके असीं उपर जावांगे, ठीक है। तो चलते हैं आप अगे। तो आ रहे हैं बेसिकली स्काईलाइन टावर इन साइड तो, ठीक है। तो आ वाले डैस्क से जाके आप जी ऑनलाइन कॉपी है उन्होंने स्कैन करावे, तो अपन फिजिकल कॉपी मिल जूगी, तो फिर आप इधर जावे। तो मैं स्कैन करवा ला, तो इस बाद कंटिन्यू कर दें ब्लॉग में। तो हाँ जी, सानू वो डैस्क तो आ 3 टोकन मिल गए, आ टोकन लैके असं जावे उपर बाय लिफ्ट। ते अगर तुसीं वॉशरूम जाना तो वो सामने रहे वॉशरूम, ठीक है। ते चलते आप अगे, आ बंदा अपनी हेल्प करूगा जो सामने खड़ा। ते आ लाइन दे विच लग सकते हो, जिवें लिखा हुआ 1, 2, 3 एलीवेटर, अलग अलग लाइना होंदियां कि लाइन करवाई है। तो हाँ जी, वो लाइन तो आप एंटर हो गए सी, तो इतने सामने फोटो खिंचते हैं। अगर बाद दे विच जो तुम एग्जिट कर गए तो वह फोटो कलैक्ट भी कर सकते हो, पर उत्ते अडिशनल चार्ज लगता है समवेयर मे बी, आई डोंट नो की प्राइज़ होंगे, पर कुछ डॉलर लेंगे ने, तो तुम्हें देना पैंता, फिर तू कहते होंगे भी वो फोटो मिल सकती है, पर आप नहीं लैनी, अपन लोड़ नहीं हैगी। तो इस तरह आप चलते हैं अगे। तो आ रही एलीवेटर, ये एलीवेटर के आप एंटर करा, ठीक है, तो यह अपन उपर लै जूगा। तो नीचे वाली भी आ शॉपा मैं तुम्हें एंड से दिखा दूंगा जो नीचे आ गए, हूँ लिए आप सिर्फ चलते हैं उपर। हाँ जी, एलीवेटर के अंदर एंटर हो चुके हैं, तो हम चल रहे हैं आप उपर, देख सकते हो काफ़ी घंट व्यू आ रहा है। और स्काई व्हील इधर रहा, नायगरा फॉल्स हाँ जी पहुँच चुके हैं आप उपर। तो तुहानू एक बारी राउंड ट्रिप लगवा दें इतों की किवें दा दिखता है, ठीक है। इत्थे ग्लास लग्या हुंदा, ठीक है, तो अगर तुसी बाहर नहीं जाना चाहते तो आ दो तीन दरवाजे होंगे ने, इहदे थ्रू तुसी बाहर जा सकते हो। तो उत्थे जंगला होना भी तुसी डिगना पवो, पर उहदे थ्रू तुहानू ठंड लगेगी जिन्नी भी हवा चल रही होनी है। तो आप चलते हैं बाहर, तो आ दरवाजे के थ्रू तुसी बाहर जा सकते हो, ठीक है। तो काफ़ी ठंड है इस टाइम इतने, तो तुसी देख सकते हो इतने जंगले लगे हुए ने, काफ़ी फॉगी होया पिया, कुछ दिख नहीं रहा। तो हाँ जी, उपर आए थे पर बहुत ज़्यादा फॉग हुई पई है, तो हार्डली कुछ देख सकते हो, जिवें कि तुसी वो स्काई व्हील देख सकते हो, बहुत ही ज़्यादा डिम दिख रहा। तो कुछ के टाइम में इतने पटाके भी चलने हैं, आई होप पटाके देख सकी आप, अदरवाइज सॉरी जो एक्सपैक्ट किया नहीं होया, क्योंकि कैमरे के उन्ना नहीं दिखना तुम्हें भी कि उच्ची खड़े हैं,
पर अगर तू छोटा मोटा कुछ देख रहा हो रही गड्डियां ठीक है बहुत छोटिया गड्डिया देख रही तो धुंध करके सारा कुछ ही ब्लाइंड होया पाया तो हजे थोड़ा जहा टाइम आ जदों पटाखे चलने तो उन्ने टाइम के एक राउंड ट्रिप लगा देना यदि अंदरों दिखा देना कि रेस्टोरेंट देखने को मिल सकते अंदर ठीक है चलते हैं एक बार अंदर फिर आवेंगे वापस जो पटाखे चलते होने तो हाँ जी थोड़ा जहा क्लीयर होया हवा नाल धुंध परे हुई सी तुहानू एक थोड़ा जहा व्यू दिखा दा एक बार तुहानू अंदरला व्यू दिखा दा ठीक है किवें जहा देखदा ते किदां दे रेस्टोरेंट देखने मिल सकते हैं ठीक है ते सेम लिफ्ट होंदी है लिफ्ट के थ्रू तुसीं वापस जा सकदे हो ठीक है तो अंदर एक राउंड ट्रिप बनी हुई है ठीक है हाँ लिफ्टां बनिया हुई इत्थे लिफ्ट के थ्रू तुसीं नीचे जा सकदे हो आ रहा स्टोर काफी लोग बैठे ने आई होप दिख गया होगे ते आ लाइन लगी हुई नीचे जाने लिए अगर तुहानू हेल्प चाहिए तो इत्थे रिसेप्शन डेस्क भी बनया होंगे तो बेसिकली आही सी राउंड ट्रिप वॉशरूम वगैरह भी बने हुए हैं अगर वॉशरूम जाना तो वॉशरूम जा सकते हो ठीक है तो एक बार तुहानू बाहर का गेड़ा लभा दां फिर राउंड ट्रिप अगर थोड़ी मोटी जी धुंध क्लीयर हो गए तो जो भी क्लीयर होंगे मैं कोशिश करदा थोड़े मोटे शॉट लैना ताकि तुहानू थोड़ी जी सिटी भी दिख जाए नायगरा फॉल्स तो बेसिकली ये भी एक तरह का राउंड ट्रिप ही है ठीक है अगर धुंध ना हो तुहानू बहुत घैंट व्यू देखने मिल सकता इतने गर्मियों के जो भी वैदर क्लीयर हो सिर्फ तुहानू धुंध ही धुंध दिखेगी तो थोड़ी जी डिसअपॉइंटमेंट हुई है धुंध करके कुछ दिख नहीं रहा बेचारे सैड बैठे ने इतने आ रहा विक्की भाजी आ सतवीर भाजी थोड़े जे सैड है ना थोड़ा जहा दुख तो लगे ना थोड़े कुछ जज्बात बयान करो कि लगे हाँ जी सानू बहुत बुरा लगे बहुत बुरा लगे थोनू की लगे भाजी साढ़े तो सुपने ही टुट गए सुपने ही टुट गए सुपने ही टुट गए भाजी पर अजे बहुत कुछ देखने बाकी है नीचे जावे ठीक है तो नीचे जाके भी एक 12 बजे भी पटाखे चलने वो भी देख सकते हो ठीक है तो नीचे का व्यू भी बहुत घंट देखने मिल सकता ये सिर्फ धुंध सिर्फ उपर उपर है पर आप क्लोज व्यू ले लेंगे तुम सारा कुछ दिखा देंगे नायगरा फॉल्स का फिर भी कुछ ज़्यादा नहीं दिख रहा पर अगेन थोड़े थोड़े शॉट लै रहा मैं ऑन द स्पॉट जदों भी थोड़ी मोटी क्लीयर होंगी है तो एक इनफॉर्मेशन ये जो टावर है 520 फुट उच्चा गा ठीक है तो काफ़ी उचाई तो है ये तो हाँ जी थोड़े जे सेकेंड रह गए ने पटाखे चलन के पर सुन पर धुंद आ गई बिच यार कुछ नहीं दिखना तो हाँ जी क्लोज हो गई धुंध करके कुछ नहीं दिखा पटाके नीचे चल गए तो आप हूँ तुम्हें 12 बजे वाले पटाके दिखा देंगे हूँ कुछ नहीं देखने मिले बहुत डिसअपॉइंट होए हैं सारे सारे लोग बेचारे खड़ी रह गए असं चलें थले हूँ हाँ जी सारे दी आसा ते पानी फिर गया तो सारी बस वापस मुड़ चले ने नीचे कुछ नहीं दिखाया कहते दिल टुटिया तो आवाज ना आई वो वाली गल हो गई साढ़े नाल दिल टुट गया सारे का बस आवाज नहीं आई कल विक्की कहना आवाजा आई पर कुछ दिखा नहीं पटाकिया नहीं है दिल दया नहीं हाँ जी हम दिल जो टुट गया बस होर दिखाने जी नहीं करता जे सक्सैसफुल रहा तो तुम जरूर घुमा के दिखा दा भी क्यों जहाँ दिखता हूँ नहीं मैं दिखा तुम तो हाँ जी मैं सोचा तुम एक बार स्काईलाइन टावर के नीचे का भी व्यू दिखा दा देखो नज़र मारो आ चीज़ा इतने देखने मिल सकती ठीक है बेसिकली ज़्यादा डिटेल दे विच नहीं जावे ठीक है सिंपल तुहानू एक व्यू दिखा दा ता अगर तुहानू देख रहे हो सामने लोग उतर रहे हैं उतों ही नीचे आ सकते हो तो वापस जाने का तरीका हैगा यह तो एक साइड के थ्रू तुम आ सकते हो तो एक साइड के थ्रू जा सकते तो ये पौड़ियाँ तुम वापस जिहड़ा स्काईलाइन टावर का मेन डेस्क तुम उ वापस रीजॉइन कर देनी है तो उस तो बाद पता ही है रास्ता हूँ आप चलते हैं बहर बहर जाके तुम स्काई व्हील दिखाने हैं तो किमें दिया शॉपा दिख दी डेकोरेशन के नाल
ਨਿਊ ਈਅਰ ਦੀ ਡੈਕੋਰੇਸ਼ਨ ਕੀਤੀ ਹੋਈ ਹੈ ਸਾਰੇ ਨਿਆਗਰਾ ਫਾਲ ਦੇ ਵਿੱਚ, ਫਿਰ ਤੁਹਾਨੂੰ ਉਹ ਰੂਬਰੂ ਕਰਾਉਣੇ ਆ। ਧੁੰਦ ਨੇ ਧੁੰਦ ਫੇਰਤੀ ਸਾਡੇ ਸੁਪਨਿਆਂ ਦੇ ਉੱਤੇ, ਦਿਲ ਟੁੱਟਿਆ ਲੈ ਕੇ ਚੱਲੇ ਹਾਂ ਹੁਣ ਵਾਪਸ। ਅਤੇ ਇੱਕ ਗੱਲ ਹੋਰ, ਇਹ ਵਧੀਆ ਪਟਾਕੇ ਨਹੀਂ ਸੀ ਵੈਸੇ ਵੀ, ਦੇਖਣ ਵਾਲੇ ਨਹੀਂ ਸੀਗੇ, 12 ਵਜੇ ਜ਼ਿਆਦਾ ਘੈਂਟ ਚੱਲਣੇ ਆ, ਠੀਕ ਆ, ਤਾਂ ਤੁਹਾਨੂੰ ਉਹ ਦਿਖਾਵਾਂਗੇ। ਇਹ ਬੇਘਰ ਪਟਾਕੇ ਸੀ ਇਹਨਾਂ ਦਾ, ਆਪਾਂ ਕੀ ਦੇਖਣਾ, ਠੀਕ ਹੈ, ਥੋੜ੍ਹਾ ਜਿਹਾ ਹੌਸਲਾ ਵੀ ਚਾਹੀਦਾ। ਨਿਊ ਈਅਰ ਕਰਕੇ ਕਾਫੀ ਲੋਕ ਆਏ ਹੋਏ ਨੇ, ਅਤੇ ਹੁਣ ਆਪਾਂ ਚੱਲਦੇ ਹਾਂ ਉਹ ਵਾਲੀ ਸਾਈਡ, ਠੀਕ ਹੈ। ਤਾਂ ਉੱਥੇ ਆਪਾਂ ਗੱਡੀ ਪਾਰਕ ਕੀਤੀ ਸੀ, ਅਤੇ ਆ ਰਿਹਾ ਸਕਾਈਲਨ ਟਾਵਰ, ਅਤੇ ਆਪਾਂ ਚੱਲਦੇ ਹਾਂ ਆਹ ਵਾਲੀ ਸਾਈਡ, ਅਤੇ ਆਹ ਰੋਡ ਜਾਂਦਾ, ਕੱਚਾ ਰੋਡ ਬਣਿਆ ਹੋਇਆ, ਇੱਥੋਂ ਦੀ ਤੁਸੀਂ ਉਹ ਸਕਾਈ ਵੀਲ ਵੱਲ ਜਾ ਸਕਦੇ ਹੋ। ਇੱਕ ਸਟੇਅਰਸ ਵੀ ਬਣੀਆਂ ਹੋਈਆਂ ਉੱਪਰ, ਆਉਣ ਵੇਲੇ ਆਪਾਂ ਉੱਥੋਂ ਦੀ ਆਵਾਂਗੇ, ਠੀਕ ਹੈ, ਤੁਹਾਨੂੰ ਉਹ ਵੀ ਦਿਖਾ ਦੂੰਗਾ। ਅਗਰ ਤੁਸੀਂ ਇਹ ਵਾਲੀ ਸਾਈਡ ਨਹੀਂ ਜਾਣਾ, ਸਕਾਈਲਨ ਟਾਵਰ 'ਤੇ ਤੁਸੀਂ ਗੱਡੀ ਪਾਰਕ ਕੀਤੀ ਆ, ਤਾਂ ਤੁਸੀਂ ਉੱਥੋਂ ਦੀ ਉਤਰ ਸਕਦੇ ਹੋ ਅਤੇ ਡਾਇਰੈਕਟ ਨਾਇਗਰਾ ਫੋਲਸ 'ਤੇ ਜਾ ਸਕਦੇ ਹੋ, ਉਹ ਇੰਜੋਏ ਕਰਕੇ ਵਾਪਸ ਉੱਥੋਂ ਦੀ ਆ ਸਕਦੇ ਹੋ। ਪਰ ਆਪਾਂ ਇਸ ਵਾਰੀ ਜਾਵਾਂਗੇ ਇੱਧਰ ਦੀ ਅਤੇ ਵਾਪਸ ਆਵਾਂਗੇ ਉੱਧਰ ਦੀ, ਠੀਕ ਹੈ। ਹਾਂਜੀ, ਉਹ ਉੱਥੋਂ ਆਏ ਸੀਗੇ ਆਪਾਂ ਸਕਾਈਲਨ ਟਾਵਰ ਕੋਲੋਂ, ਅਤੇ ਆਹ ਵਾਲੀ ਸਾਈਡ ਚੱਲੇ ਹਾਂ, ਦੇਖ ਸਕਦੇ ਹੋ ਕਾਫੀ ਲਾਈਟਿੰਗ ਹੋਈ ਪਈ ਹੈ, ਅਤੇ ਸਕਾਈਲਨ ਟਾਵਰ ਤੋਂ ਕੁਛ ਵੀ ਨਹੀਂ ਦਿਖ ਰਿਹਾ ਸੀ, ਪਰ ਇੱਥੇ ਦੇਖੋ ਕਿੰਨੀ ਜਗਮਗ ਜਗਮਗ ਕਰਦੀ ਆ। ਕਾਫੀ ਵੱਡੀ ਪਾਰਕਿੰਗ ਆ ਗਈ ਇੱਥੇ ਵੀ, ਅਗੇਨ ਸਾਰੀ ਪਾਰਕਿੰਗ ਪੇਡ ਹੈ, ਪੇ ਕਰਨਾ ਪੈਣਾ ਤੁਹਾਨੂੰ। ਅਤੇ ਜਿਹੜਾ ਸਾਹਮਣੇ ਸਕਾਈ ਵੀਲ ਆ ਰਿਹਾ, ਇਹਦੀ ਟਿਕਟ ਹੈਗੀ ਆ ਅਰਾਊਂਡ $15, ਅਤੇ ਜਾਂ ਤੁਸੀਂ ਇੱਕ ਪਾਸ ਖਰੀਦ ਸਕਦੇ ਹੋ $35 ਦਾ, ਉਹਦੇ ਵਿੱਚ 6-7 ਐਕਟੀਵਿਟੀਆਂ ਆ ਗਈਆਂ ਜਿਹੜੀਆਂ ਤੁਸੀਂ ਇਕੱਠੀਆਂ ਇੰਜੋਏ ਕਰ ਸਕਦੇ ਹੋ। ਪਰ ਅਸੀਂ ਇੰਨਾ ਕੁਛ ਨਹੀਂ ਕਰ ਰਹੇ, ਅੱਜ ਦਾ ਸਿੰਪਲ ਇੱਕ $15 ਦੀ ਉਹ ਟਿਕਟ ਖਰੀਦੀ ਸੀਗੀ ਸਕਾਈ ਵੀਲ ਦੀ, ਸਿਰਫ ਉੱਥੇ ਹੀ ਜਾਵਾਂਗੇ, ਅਤੇ ਉਹਦੇ ਉੱਤੇ ਵੀ ਚੜ੍ਹ ਕੇ ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਵਿਊ ਦਿਖਦਾ, ਠੀਕ ਹੈ, ਨਾਇਗਰਾ ਫੋਲਸ ਦਾ। ਅਤੇ ਇਸੇ ਤਰ੍ਹਾਂ ਆਪਾਂ ਕੰਟੀਨਿਊ ਕਰਦੇ ਹਾਂ ਵਲੌਗ ਨੂੰ। ਹਾਂਜੀ, ਬੜੇ ਲੋਕ ਫਿਰਦੇ ਨੇ ਇੱਥੇ ਸਕਾਈ ਵੀਲ, ਅਤੇ ਹੋਰ ਨਜ਼ਦੀਕ ਆ ਗਏ ਆਪਾਂ ਇਹਨਾਂ ਚੀਜ਼ਾਂ ਦੇ। ਇੱਧਰ ਰੋਡ ਰਿਹਾ, ਇੱਥੋਂ ਦੀ ਆਪਣੀ ਗੱਡੀ ਨਾਲ ਐਕਸੈਸ ਕਰ ਸਕਦੇ ਹੋ ਤੁਸੀਂ, ਠੀਕ ਹੈ। ਅਤੇ ਇੱਧਰ ਇੱਕ ਗੋਲਫ ਖੇਡਣ ਵਾਲਾ, ਕੀ ਕਹਿੰਦੇ ਹੁੰਦੇ ਆ, ਡਾਇਨਾਸੌਰ ਐਡਵੈਂਚਰ ਗੋਲਫ ਹੈ, ਅਗਰ ਤੁਸੀਂ ਗੋਲਫ ਦੇ ਫੈਨ ਹੋ ਜਾਂ ਪਲੇਅਰ ਹੋ, ਇੱਥੇ ਆ ਕੇ ਖੇਡ ਸਕਦੇ ਹੋ, ਡਾਇਨਾਸੌਰ ਦੇਖ ਸਕਦੇ ਹੋ, ਇਹ ਸਾਰਾ ਹੀ ਡਾਇਨਾਸੌਰ ਨਾਲ ਬਣਿਆ ਹੋਇਆ ਥੀਮ, ਅਤੇ ਆ ਰਿਹਾ ਇਹਦਾ ਨੇਮ ਡਾਇਨਾਸੌਰ ਐਡਵੈਂਚਰ ਗੋਲਫ। ਪੁਲਿਸ ਵੀ ਫਿਰਦੀ ਹੈ ਇੱਥੇ ਗੇੜੇ ਲਾਉਂਦੀ, ਅਤੇ ਡਾਇਨਾਸੌਰ ਦੀ ਆਵਾਜ਼ ਵੀ ਆਉਂਦੀ ਹੈ। ਮੇਰੇ ਮਾਈਕ ਲੱਗਾ ਹੋਇਆ ਤਾਂ ਪ੍ਰੋਬਬਲੀ ਤੁਹਾਨੂੰ ਨਹੀਂ ਸੁਣ ਰਹੀ ਹੋਣੀ, ਤਾਂ ਇੱਕ ਬਹੁਤ ਘੈਂਟ ਜਿਹਾ ਸੀਨ ਕਹਿ ਲਓ, ਥੋੜ੍ਹਾ ਜਿਹਾ ਵੀ ਰੀਅਲਿਸਟਿਕ ਲੱਗਦਾ, ਵੀ ਇੱਦਾਂ ਲੱਗਦਾ ਵੀ ਸੱਚੀ ਡਾਇਨਾਸੌਰ ਨੇ ਇੱਥੇ। ਅਤੇ ਹੁਣ ਅਤੇ ਥੋੜ੍ਹਾ ਜਿਹਾ ਹੋਰ ਕਲੋਜ਼ ਵਿਊ, ਅਤੇ ਪੁਲਿਸ ਦੀ ਗੱਡੀ ਫਿਰਦੀ ਹੈ ਇੱਥੇ, ਤੀਜੀ ਗੱਡੀ ਮਿਲੀ ਹੈ ਇਸ ਟਾਈਮ ਦੀ। ਕੁਛ ਸੀਨ ਹੋ ਗਿਆ ਹੁਣ ਤਾਂ ਸਿਕਿਉਰਿਟੀ ਗਾਰਡ ਫਿਰਦੇ ਨੇ, ਮੇ ਬੀ ਉਹਨਾਂ ਨੇ ਕਾਲ ਕੀਤੀ ਹੋਣੀ ਪੁਲਿਸ ਨੂੰ। ਅਤੇ ਦੇਖ ਸਕਦੇ ਹੋ ਤੁਸੀਂ ਸਕਾਈ ਵੀਲ, ਕਾਫੀ ਵੱਡੀ ਲਾਈਨ ਲੱਗੀ ਹੋਈ ਹੈ ਇੱਥੇ ਮੈਨੂੰ ਲੱਗਦਾ। ਥੋੜ੍ਹਾ ਜਿਹਾ ਹੋਰ ਨਜ਼ਦੀਕ ਚੱਲਦੇ ਹਾਂ ਆਪਾਂ, ਤਾਂ ਕਿ ਤੁਹਾਨੂੰ ਹੋਰ ਕੁਛ ਦੇਖ ਸਕੇ। ਹਾਂ, ਦੇਖ ਸਕਦੇ ਹੋ ਵੀ ਕਿੱਡੀ ਵੱਡੀ ਲਾਈਨ ਲੱਗੀ ਹੋਈ ਹੈ ਸਕਾਈ ਵੀਲ ਲਈ, ਤਾਂ ਇਹਦੀਆਂ ਵੀ ਟਿਕਟਾਂ ਆਪਾਂ ਪਹਿਲਾਂ ਹੀ ਔਨਲਾਈਨ ਖਰੀਦ ਲਈਆਂ ਸੀ, ਅਤੇ ਇੱਥੇ ਵੀ ਖਰੀਦ ਸਕਦੇ ਹੋ ਅਗਰ ਖਰੀਦਣੀਆਂ ਤੁਸੀਂ। ਅਤੇ ਉਹ ਰਿਹਾ ਬਾਕੀ ਦਾ ਵਿਊ, ਅਤੇ ਇਸੇ ਤਰ੍ਹਾਂ ਆਪਾਂ ਚੱਲਦੇ ਜਾਵਾਂਗੇ ਅੱਗੇ। ਕਿੰਨਾ ਹੀ ਇਕੱਠ ਹੋਇਆ ਫਿਰਦਾ, ਕਿੰਨੇ ਹੀ ਲੋਕ ਫਿਰਦੇ ਨੇ ਇਸ ਟਾਈਮ। ਅਤੇ ਅਗਰ ਤੁਸੀਂ ਉਹ ਗੋਲਫ ਦੀਆਂ ਟਿਕਟਾਂ ਖਰੀਦਣੀਆਂ ਤਾਂ ਇੱਥੋਂ ਖਰੀਦ ਸਕਦੇ ਹੋ, ਅਤੇ ਅਗਰ ਤੁਸੀਂ ਸਕਾਈ ਵੀਲ ਦੀਆਂ ਖਰੀਦਣੀਆਂ ਤਾਂ ਆਹ ਲੱਗਿਆ ਹੋਇਆ ਇੱਥੇ ਖਰੀਦ ਸਕਦੇ ਹੋ। ਅਗਰ ਤੁਸੀਂ ਔਨਲਾਈਨ ਖਰੀਦੀਏ ਤਾਂ ਵੀ ਤੁਹਾਨੂੰ ਇੱਥੇ ਜਾਣਾ ਪੈਣਾ, ਸਕੈਨ ਕਰਕੇ ਤੁਹਾਨੂੰ ਇੱਕ ਫਿਜ਼ੀਕਲ ਕਾਪੀ ਲੈਣੀ ਪੈਣੀ ਆ। ਕਿੰਨਾ ਹੀ ਇਕੱਠ ਹੋਇਆ ਫਿਰਦਾ, ਅਤੇ ਬੜੀ ਵੱਡੀ ਲਾਈਨ ਲੱਗੀ ਹੋਈ ਹੈ ਇੱਥੇ, ਠੀਕ ਹੈ, ਸਕਾਈ ਵੀਲ ਲਈ। ਅਤੇ ਸਾਨੂੰ ਵੀ ਇਸੇ ਲਾਈਨ ਦੇ ਵਿੱਚ ਲੱਗਣਾ ਪੈਣਾ, ਮਤਲਬ ਇੱਕ ਘੰਟਾ ਤਾਂ ਸਾਨੂੰ ਇੱਥੇ ਲਾਈਨ ਦੇ ਵਿੱਚ ਹੀ ਲੱਗ ਜਾਣਾ। ਬੜਾ ਹੀ ਸੋਹਣਾ ਬਣਿਆ ਪਿਆ, ਬੜੀਆਂ ਹੀ ਲਾਈਟਾਂ ਚੱਲ ਰਹੀਆਂ ਇਸ ਟਾਈਮ ਇੱਥੇ। ਅਤੇ ਚੱਲਦੇ ਹਾਂ ਆਪਾਂ ਅੱਗੇ, ਮੈਂ ਲੱਗਿਆ ਫਿਜ਼ੀਕਲ ਕਾਪੀ ਲੈਣ, ਅਤੇ ਅਸੀਂ ਚੱਲਦੇ ਹਾਂ ਹੁਣ
ਸਕਾਈ ਵੀਲ ਦੇ ਉੱਪਰ। ਤਾਂ ਹਾਂਜੀ ਅਸੀਂ ਤਿੰਨ ਫਿਜ਼ੀਕਲ ਟਿਕਟਾਂ ਕਢਵਾ ਲਈਆਂ ਤੇ ਹੁਣ ਆਪਾਂ ਚੱਲਦੇ ਆ ਸਕਾਈ ਵੀਲ ਦੇ ਉੱਪਰ। ਆ ਲੱਗੀ ਲਾਈਨ ਹੈ ਇੱਥੇ, ਕਾਫੀ ਵੱਡੀ ਲਾਈਨ ਲੱਗੀ ਹੋਈ ਹੈ ਜੀ। ਲਾਈਨ ਦੇ ਵਿੱਚ ਆ ਕੇ ਲੱਗੇ ਸੀ, ਬਹੁਤ ਹੀ ਜ਼ਿਆਦਾ ਵੱਡੀ ਲਾਈਨ ਲੱਗੀ ਹੋਈ ਹੈ ਇੱਥੇ ਤੇ ਸਾਨੂੰ ਵੇਟ ਕਰਨੀ ਪੈਣੀ ਹੈ ਇੱਥੇ ਹੀ। ਇੱਕ ਤਰ੍ਹਾਂ ਦਾ ਜਿਗ ਜੈਗ ਪਾਸ ਬਣਿਆ ਹੋਇਆ, ਇੱਥੋਂ ਦੀ ਜਾ ਕੇ ਘੁੰਮ ਕੇ ਤੇ ਵਾਰੀ ਆਉਣੀ ਹੈ ਸਾਡੀ। ਹਾਂਜੀ ਇੱਕ ਵਾਰੀ ਜਦੋਂ ਤੁਹਾਡੀਆਂ ਟਿਕਟਾਂ ਸਕੈਨ ਹੋ ਗਈਆਂ ਫਿਰ ਗਾਹ ਨੰਬਰ ਬਣੇ ਹੁੰਦੇ ਨੇ 1 ਤੋਂ ਲੈ ਕੇ 6 ਤੱਕ, 3 ਇੱਕ ਸਾਈਡ 3 ਦੂਜੀ ਸਾਈਡ, ਤੇ ਉਹ ਡਿਸਟ੍ਰੀਬਿਊਟ ਕਰਕੇ ਤੁਹਾਨੂੰ ਅੱਗੇ ਸੈਂਡ ਕਰ ਦਿੰਦੇ ਨੇ। ਅਗਰ ਤੁਹਾਨੂੰ ਦਿਖ ਰਿਹਾ ਹੋਵੇ ਨੰਬਰ 5, 6 ਠੀਕ ਹੈ, 3 ਉਵੇਂ ਹੀ, 2, 1 ਇੱਧਰ ਤੇ 3 ਇੱਥੇ, ਜਿਵੇਂ ਅਸੀਂ ਲੱਗੇ ਹਾਂ 3 ਨੰਬਰ ਲੇਨ ਦੇ ਵਿੱਚ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਆ ਕੇ ਰੁਕ ਜਾਂਦੇ ਨੇ ਤੇ ਇੱਥੇ ਇਹ ਦਰਵਾਜ਼ਾ ਖੁੱਲ੍ਹਦਾ ਤੇ ਤੁਸੀਂ ਅੰਦਰ ਬੈਠ ਸਕਦੇ ਹੋ। ਹਾਂਜੀ ਇੱਥੋਂ ਤੱਕ ਪਹੁੰਚ ਚੁੱਕੇ ਹਾਂ, ਕਾਫੀ ਵੱਡੀ ਲਾਈਨ ਹੈ ਠੀਕ ਹੈ। ਤੇ ਇੱਥੇ ਇੱਕ ਗਾਰਡ ਲੱਗਿਆ ਹੁੰਦਾ, ਉਹ ਅਲਾਓ ਕਰਦਾ ਜਿਵੇਂ 1 ਟਾਈਮ ਤੇ 6 ਡੱਬੇ ਖੋਲੇ ਜਾਂਦੇ ਆ ਤਾਂ ਰਿਪਲੇਸ ਕਰ ਦਿੰਦੇ ਨੇ ਬੰਦੇ ਠੀਕ ਹੈ, ਤੇ ਐਵੇਂ ਇਹ ਕੰਟੀਨਿਊ ਚੱਲਦਾ ਰਹਿੰਦਾ। ਤਾਂ ਦੇਖ ਸਕਦੇ ਹੋ ਟੋਟਲ 6 ਡੱਬੇ ਆ ਜਿਹੜੇ ਇੱਥੇ ਆ ਕੇ ਰੁਕ ਜਾਂਦੇ ਨੇ ਤੇ ਰਿਪਲੇਸ ਕਰ ਦਿੰਦੇ ਨੇ। 1 ਸਾਈਡ ਤੋਂ ਐਂਟਰ ਹੁੰਦੇ ਨੇ ਤੇ ਦੂਜੀ ਸਾਈਡ ਦੇ ਥਰੂ ਐਗਜ਼ਿਟ ਕਰ ਜਾਂਦੇ ਨੇ। ਤਾਂ ਦੇਖ ਸਕਦੇ ਹੋ ਪਰਲੀ ਸਾਈਡ ਤੋਂ ਐਗਜ਼ਿਟ ਕਰ ਗਏ ਨੇ। ਤਾਂ ਅਗਰ ਤੁਸੀਂ ਇਕੱਲੇ ਆ ਰਹੇ ਹੋ ਤਾਂ ਇਕੱਲੇ ਬੈਠ ਸਕਦੇ ਹੋ, ਅਗਰ ਗਰੁੱਪ ਦੇ ਵਿੱਚ ਆ ਰਹੇ ਹੋ ਤਾਂ ਗਰੁੱਪ ਦੇ ਵਿੱਚ ਬੈਠ ਸਕਦੇ ਹੋ, ਪਰ 1 ਟਾਈਮ ਦੇ ਜਿੰਨੇ ਵੀ ਤੁਹਾਡੇ ਨਾਲ ਬੰਦੇ ਆ ਉਨੇ ਬੈਠਣਗੇ, ਕੋਈ ਸਟ੍ਰੇਂਜਰ ਬੰਦਾ ਨਹੀਂ ਬੈਠਣਾ ਤੁਹਾਡੇ ਨਾਲ, ਇਕੱਲਿਆਂ ਦਾ ਇਕੱਲੇ, 4 ਜਣੇ ਤੋਂ 4 ਜਣੇ, ਜਿੰਨੇ ਵੀ ਜਣੇ ਆ ਰਹੇ ਨੇ। ਪਰ ਇੱਕ ਮੈਕਸੀਮਮ ਕਪੈਸਿਟੀ ਹੁੰਦੀ ਆਈ ਥਿੰਕ 6-7 ਜਣੇ ਬੈਠ ਸਕਦੇ ਹੁੰਦੇ ਨੇ, ਇੱਦੂ ਜ਼ਿਆਦਾ ਬੈਠਿਆ ਵੀ ਨਹੀਂ ਜਾਂਦਾ, ਤਾਂ ਤੁਸੀਂ 2 ਗਰੁੱਪਾਂ ਦੇ ਵਿੱਚ ਡਿਵਾਈਡ ਕਰ ਸਕਦੇ ਹੋ। ਹਾਂਜੀ ਵੇਟ ਕਰ ਰਹੇ ਹਾਂ, ਤਾਂ ਅਗਲੀ ਵਾਰੀ ਸਾਡੀ ਹੀ ਆ। ਤਾਂ ਟੋਟਲ 6 ਬਣੇ ਹੋਏ ਨੇ ਨੰਬਰ, 6 ਹੀ 1 ਟਾਈਮ 'ਤੇ ਰੁਕਦੇ ਨੇ ਅਤੇ 6 ਗਰੁੱਪ ਐਂਟਰ ਹੁੰਦੇ ਨੇ 1 ਟਾਈਮ 'ਤੇ। ਅਤੇ ਹੁਣ ਵਾਲੀ ਵਾਰੀ ਆਪਣੀ ਹੈ, ਅਤੇ ਹਾਂਜੀ ਆਪਣੀ ਵਾਰੀ ਆ ਚੁੱਕੀ ਹੈ, ਹੁਣ ਹੋਣ ਲੱਗੇ ਆਪਾਂ ਐਂਟਰ। ਤੇ ਬਾਈ ਨੇ ਖੋਲ ਦਿੱਤਾ ਦਰਵਾਜ਼ਾ। ਹਾਂਜੀ ਇੱਥੋਂ ਦੀ ਐਂਟਰ ਹੋ ਗਏ। ਹਾਂਜੀ ਪਹੁੰਚ ਚੁੱਕੇ ਹਾਂ ਆਪਾਂ ਅੰਦਰ, 3 ਜਾਣੇ ਹੀ ਆਪਾਂ ਟੋਟਲ, ਸਤਵੀਰ ਬਾਈ ਤੇ ਵਿੱਕੀ ਬਾਈ ਤੇ ਬਾਕੀ ਦੁਨੀਆ, ਤੇ ਬਾਕੀ ਦੁਨੀਆ ਬਾਈ ਦਾ ਕਮੈਂਟ ਆਇਆ। ਤੇ ਚੱਲਦੇ ਹਾਂ ਹੌਲੀ ਹੌਲੀ ਆਪਾਂ ਉੱਪਰ। ਹਾਂ ਸ਼ੀਸ਼ੇ ਥੋੜ੍ਹੇ ਜਿਹੇ ਪਾਣੀ ਨਾਲ ਧੁੰਦਲੇ ਹੋਏ ਹੋਏ ਨੇ, ਅਤੇ ਹਾਂਜੀ ਸਕਾਈਲਾਈਨ ਟਾਵਰ ਨਾਲੋਂ ਫਿਰ ਵੀ ਬਹੁਤ ਜ਼ਿਆਦਾ ਵਧੀਆ, ਪਰ ਥੋੜ੍ਹਾ ਜਿਹਾ ਮੀਂਹ ਕਰਕੇ ਫੋਗੀ ਜਿਹਾ ਹੋਇਆ ਪਿਆ ਕੰਮ। ਅਤੇ ਕੋਸ਼ਿਸ਼ ਕਰਨਾ ਵੀ ਤੁਹਾਨੂੰ ਸਾਰਾ ਵਿਊ ਦਿਖ ਜੇ, ਅਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਉੱਪਰ ਹੈ ਠੀਕ ਹੈ, ਅਤੇ ਨੀਚੇ ਤੋਂ ਆਪਾਂ ਆਏ ਸੀਗੇ ਠੀਕ ਹੈ। ਰਿਕੋਰਡਿੰਗਾਂ ਚੱਲ ਰਹੀਆਂ ਪੂਰੀਆਂ ਜ਼ੋਰਾਂ 'ਤੇ। ਇੱਧਰ ਗੋਲਫ ਕੋਰਸ ਆ ਗਿਆ ਦੇਖ ਸਕਦੇ ਹੋ, ਤਾਂ ਇਸ ਟਾਈਮ 'ਤੇ ਇੱਥੇ ਆ ਕੇ ਰੁਕ ਗਿਆ ਕਿਉਂਕਿ ਹੋਰ ਬੰਦੇ ਲੋਡ ਕਰ ਰਹੇ ਨੇ ਉਹ, ਅਤੇ ਦੇਖ ਸਕਦੇ ਹੋ ਵੀ ਕਾਫੀ ਉੱਪਰ ਜਾ ਰਹੇ ਹਾਂ ਆਪਾਂ ਹੌਲੀ ਹੌਲੀ, ਅਤੇ ਲੋਕ ਪੂਰੀਆਂ ਚੀਕਾਂ ਮਾਰ ਰਹੇ ਨੇ ਵਿੱਚ ਬੈਠੇ, ਅਤੇ ਕਾਫੀ ਵਿਊ ਦੇਖ ਰਿਹਾ ਤੁਹਾਨੂੰ, ਬਹੁਤ ਵਧੀਆ ਵਿਊ ਹੈ ਨਾਇਗਰਾ ਫਾਲਸ ਦਾ। ਅਤੇ ਹਾਂਜੀ ਦੇਖ ਸਕਦੇ ਹੋ ਇਸ ਟਾਈਮ 'ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਤੀਜੇ ਹਿੱਸੇ ਉੱਪਰ ਆ ਗਏ। ਹਾਂਜੀ ਇਸ ਟਾਈਮ ਆਪਾਂ ਪੂਰੀ ਪੀਕ 'ਤੇ ਹਾਂ, ਅਤੇ ਇੱਥੋਂ ਵੀ ਤੁਸੀਂ ਵਿਊ ਦੇਖ ਸਕਦੇ ਹੋ ਥੋੜ੍ਹਾ ਮੋਟਾ, ਪਰ ਅਗੇਨ ਸੋਰੀ ਕਿਉਂਕਿ ਮੀਂਹ ਪਿਆ ਹੋਇਆ ਤਾਂ ਮੀਂਹ ਕਰਕੇ ਤੁਹਾਨੂੰ ਮੈਨੂੰ ਨਹੀਂ ਲੱਗਦਾ ਕੁਛ ਦਿਖ ਰਿਹਾ ਹੋਣਾ। ਤਾਂ ਇੱਕ ਐਡਵਾਈਸ ਜ਼ਰੂਰ ਦਊਂਗਾ ਵੀ ਚਲੋ ਅਸੀਂ ਤਾਂ ਵੈਸੇ ਵੀ ਘੁੰਮਣ ਆਉਣਾ ਸੀਗਾ ਠੀਕ ਹੈ ਨਿਊ ਈਅਰ ਕਰਕੇ, ਪਰ ਅਗਰ ਤੁਸੀਂ ਆ ਰਹੇ ਹੋ ਗਰਮੀ ਦੇ ਵਿੱਚ ਆਇਓ ਠੀਕ ਹੈ, ਸਰਦੀ ਦੇ ਵਿੱਚ ਨਾ ਆਇਓ ਕਿਉਂਕਿ ਸ਼ੀਸ਼ੇ ਧੁੰਦ ਨਾਲ ਭਰੇ ਹੁੰਦੇ ਨੇ, ਤੁਸੀਂ ਕੁਛ ਵੀ ਨਹੀਂ ਦੇਖ ਸਕਣਾ ਬਾਹਰ, ਅਤੇ ਸਕਾਈਲਾਈਨ ਟਾਵਰ ਦੇ ਵੀ ਜਿੰਨੇ ਪੈਸੇ ਲਾਏ ਸਾਰੇ ਵੇਸਟ ਹੋਣੇ ਆ, ਇਹਦੇ ਵੀ ਜਿੰਨੇ ਪੈਸੇ ਲਾਏ ਆ ਵੇਸਟ ਹੋਣੇ ਆ। ਤਾਂ ਮੇਕ ਸ਼ੋਰ ਤੁਸੀਂ ਗਰਮੀ ਦੇ ਵਿੱਚ ਆ ਰਹੇ ਹੋ, ਗਰਮੀ ਦੇ ਵਿੱਚ ਜ਼ਿਆਦਾ ਇੰਜੋਏ ਕਰ ਸਕਦੇ ਹੋ, ਪਰ ਮੇਰਾ ਮਕਸਦ ਸੀ ਤੁਹਾਨੂੰ ਇੱਕ ਵਾਰੀ ਗੋ ਥਰੂ ਕਰਵਾ ਦਾਂ, ਅਤੇ ਇੱਕ ਹੋਰ ਚੀਜ਼ ਜਿਹੜੀ ਮੇਨ ਦਿਖਾਉਣੀ ਆ ਪਟਾਕੇ 12 ਵਜੇ ਜਿਹੜੇ ਚੱਲਣੇ ਆ, ਪਰ ਉਹ
ਵਲੌਗ ਦੇ ਜਮਾ ਆਲਮੋਸਟ ਐਂਡ ਤੇ ਹੋਣੀ ਆ ਸੌਰੀ ਤੇ ਬਹੁਤ ਵੱਡੀ ਡਿਸਅਪਾਇੰਟਮੈਂਟ ਮਿਲੀ ਆ ਸਾਨੂੰ ਵੀ ਇਹ ਐਕਸਪੈਕਟ ਨਹੀਂ ਕਰਿਆ ਸੀ ਪਰ ਗਰਮੀਆਂ ਦੇ ਵਿੱਚ ਬਹੁਤ ਇੰਜੋਏ ਕਰਨ ਵਾਲੀ ਚੀਜ਼ ਹੈ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਪੀਕ ਦੇ ਉੱਪਰ ਘੁੰਮ ਕੇ ਆਪਾਂ ਰਾਊਂਡ ਟ੍ਰਿਪ ਲੈ ਲਈ ਇੱਕ ਹਜੇ ਤੇ ਚਾਰ ਪੰਜ ਗੇੜੇ ਦਬਾਉਂਦੇ ਹੁੰਦੇ ਆ ਇਹ ਤੇ ਨਾਇਗਰਾ ਫਾਲ ਵਾਲੀ ਸਾਈਡ ਤੇ ਤੁਸੀਂ ਵਿਊ ਦੇਖ ਸਕਦੇ ਹੋ ਉਹ ਸਾਹਮਣੇ ਰਿਹਾ ਨਾਇਗਰਾ ਫਾਲਸ ਤੇ ਕਲਰਫੁੱਲ ਹੈ ਉਹ ਨੀਚੇ ਜਾ ਕੇ ਤੁਹਾਨੂੰ ਹੋਰ ਦਿਖਾ ਦਾਂਗੇ ਪਰ ਲਾਈਟਿੰਗ ਦੇਖ ਸਕਦੇ ਹੋ ਵੀ ਕਿੰਨੀ ਹੀ ਸੋਹਣੀ ਲੱਗ ਰਹੀ ਹੈ ਤੇ ਬਹੁਤ ਹੀ ਘੈਂਟ ਬਣਿਆ ਹੋਇਆ ਤੇ ਸਾਹਮਣੇ ਤੁਸੀਂ ਉਹ ਬਿਲਡਿੰਗਾਂ ਦੇਖ ਸਕਦੇ ਹੋ ਜਗਮਗ ਜਗਮਗ ਕਰਦੀਆਂ ਮਤਲਬ ਕਿ ਇੰਨਾ ਵੀ ਬੈਡ ਐਕਸਪੀਰੀਅੰਸ ਨਹੀਂ ਪਰ ਚਲੋ ਏਸੀ ਦਾ ਵੀ ਵੈਸੇ ਵੀ ਪਹਿਲਾਂ ਤਾਂ ਦੇਖਿਆ ਹੋਇਆ ਮੈਨੂੰ ਇਹ ਸੀ ਵੀ ਤੁਹਾਨੂੰ ਇੱਕ ਵਾਰੀ ਗੋ ਥਰੂ ਕਰਵਾ ਦਾਂ ਤੇ ਦੂਜੀ ਸਾਈਡ ਉਹ ਰਿਹਾ USA ਆਹ ਵਾਲੀ ਸਾਈਡ ਹੈਗੀ ਆ ਕੈਨੇਡਾ ਤੇ ਆਹ ਸਾਹਮਣੇ ਦੇਖ ਸਕਦੇ ਹੋ ਇੱਕ ਗੇੜਾ ਕੰਪਲੀਟ ਹੋ ਗਿਆ ਇੱਕ ਵਾਰੀ ਜਦੋਂ ਫੁੱਲੀ ਲੋਡ ਹੋ ਗਏ ਤਾਂ ਲਗਾਤਾਰ ਗੇੜੇ ਦਬਾ ਦੇਣਗੇ ਤੁਹਾਨੂੰ ਹਾਂਜੀ ਦੇਖ ਸਕਦੇ ਹੋ ਵਿਊ ਬਹੁਤ ਘੰਟ ਲੱਗ ਰਿਹਾ ਹੁਣ ਫੁੱਲੀ ਲੋਡ ਹੋ ਚੁੱਕੇ ਆ ਹੁਣ ਇਹ ਨਹੀਂ ਰੁਕਣਾ ਚਾਰ ਪੰਜ ਗੇੜੇ ਇਕੱਠੇ ਦਵਾ ਕੇ ਤੇ ਫਿਰ ਇਹ ਸਾਨੂੰ ਤਾਰ ਦੇਣਗੇ ਤੇ ਦੂਜੀ ਸਾਈਡ ਦਾ ਵਿਊ ਨੀਚੇ ਜਾਂਦੇ ਜਾਂਦੇ ਦਾ ਤੇ ਹਾਂਜੀ ਸਾਡੀਆਂ ਰਾਈਡਾਂ ਪੂਰੀਆਂ ਹੋ ਚੁੱਕੀਆਂ ਗੇੜੇ ਪੂਰੇ ਹੋ ਚੁੱਕੇ ਆ ਤੇ ਹੁਣ ਆਪਾਂ ਐਗਜ਼ਿਟ ਕਰਾਂਗੇ ਗੁੱਡ ਨਾਈਟ ਤੇ ਆ ਗਏ ਆਪਾਂ ਬਾਹਰ ਤੇ ਇੱਥੋਂ ਦੀ ਤੁਸੀਂ ਐਗਜ਼ਿਟ ਕਰ ਸਕਦੇ ਹੋ ਠੀਕ ਹੈ ਤੇ ਆਹ ਵਾਲੀ ਸਾਈਡ ਹੈ ਐਗਜ਼ਿਟ ਬਣਿਆ ਹੋਇਆ ਇੱਥੇ ਤਾਂ ਬੇਸਿਕਲੀ ਤੁਸੀਂ ਘੁੰਮ ਕੇ ਜਿੱਥੋਂ ਦੀ ਆਪਾਂ ਐਂਟਰ ਹੋਏ ਸੀ ਉੱਥੇ ਹੀ ਵਾਪਸ ਮਿਲ ਜਾਣਾ ਆਪਾਂ ਇਹ ਰੋਡ ਉੱਥੇ ਆਪਾਂ ਨੂੰ ਵਾਪਸ ਕਨੈਕਟ ਕਰ ਦੂਗਾ ਤੇ ਦੇਖ ਸਕਦੇ ਹੋ ਵੀ ਇੱਕ ਵਾਰੀ ਕਿਵੇਂ ਦੀ ਦੇਖਦੀ ਹੈ ਸਕਾਈ ਵੀਲ ਤੇ ਹੁਣ ਤੁਹਾਨੂੰ ਦਿਖਾਉਣੇ ਆ ਹੋਰ ਚੀਜ਼ਾਂ ਹੋਰ ਲਾਈਟਿੰਗ ਵਗੈਰਾ ਜੋ ਵੀ ਹੋਈ ਹੋਈ ਆ ਤੇ ਸੈਂਟਰ ਦੇ ਵਿੱਚ ਖੜ ਕੇ ਇੱਕ ਤੁਹਾਨੂੰ ਵਿਊ ਬਣਾ ਦਿੰਦਾ ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਦਾ ਦਿਖਦਾ ਇੱਥੋਂ ਦੀ ਤੇ ਸਾਹਮਣੇ ਵੀ ਇੱਕ ਗੇਮ ਜ਼ੋਨ ਹੈਗਾ ਜਿੱਥੇ ਤੁਸੀਂ ਗੇਮਾਂ ਖੇਡ ਸਕਦੇ ਹੋ ਤੇ ਕਾਫੀ ਘੈਂਟ ਵਿਊ ਬਣਿਆ ਹੋਇਆ ਇੱਥੇ ਪੂਰੀ ਰੌਣਕ ਲੱਗੀ ਹੋਈ ਆ ਇੱਕ ਵਾਰੀ ਇਹ ਵਿਊ ਦਿਖਾ ਦਾਂ ਤੁਹਾਨੂੰ ਠੀਕ ਹੈ ਬਹੁਤ ਹੀ ਸੋਹਣਾ ਬਹੁਤ ਹੀ ਲੋਕ ਆਏ ਹੋਏ ਨੇ ਇੱਥੇ ਪੂਰੀ ਫੋਟੋਸ਼ੂਟ ਤੇ ਫੋਟੋਸ਼ੂਟ ਚੱਲ ਰਿਹਾ ਇੱਥੇ ਆਪਣੇ ਬੰਦੇ ਹੀ ਦੇਖਣ ਨੂੰ ਮਿਲਦੇ ਨੇ ਚਾਰ ਸਵੇਰੇ ਗੋਰੇ ਤਾਂ ਮਤਲਬ ਕਿ ਕਹਿ ਦਿਓ ਵੀ ਆਉਣੋ ਹੀ ਹਟ ਗਏ ਸਾਰੇ ਪਾਸੇ ਆਪਣੇ ਵਾਲੇ ਹੀ ਫਿਰਦੇ ਨੇ ਅਗਰ ਤੁਸੀਂ ਕੁਛ ਖਾਣਾ ਪੀਣਾ ਇਮ ਹੋਟਲ ਰਿਹਾ ਲੈਫਟ ਤੇ ਬਾਕੀ ਦਾ ਸਮਾਨ ਅਗਰ ਪੀਜ਼ਾ ਵਗੈਰਾ ਖਾਣਾ ਤਾਂ ਆ ਰਿਹਾ ਪੀਜ਼ਾ ਖਾ ਸਕਦੇ ਹੋ ਤੇ ਅਗਰ ਕੋਈ ਡਰਿੰਕ ਪੀਣਾ ਤਾਂ ਇੱਥੋਂ ਡਰਿੰਕ ਵੀ ਖਰੀਦ ਸਕਦੇ ਹੋ ਠੀਕ ਹੈ ਤੇ ਇਮ ਹੋਟਲ ਦੇ ਵਿੱਚ ਵੀ ਕਾਫੀ ਜ਼ੋਰਾਂ ਤੇ ਭੀੜ ਲੱਗੀ ਹੋਈ ਆ ਤੇ ATM ਵਗੈਰਾ ਇੱਥੇ ਆ ਗਿਆ ਤੇ ਇੱਥੇ ਵੀ ਆਪਣੀਆਂ ਟਿਕਟ ਤੇ ਫਨ ਪਾਸ ਖਰੀਦ ਸਕਦੇ ਹੋ ਅਗਰ ਆਪਣੀ ਸਕਾਈ ਵੀਲ ਦੀ ਕੋਈ ਟਿਕਟ ਖਰੀਦਣੀ ਆ ਤੇ ਸਟਰੀਟ ਦੇਖ ਸਕਦੇ ਹੋ ਵੀ ਕਿਵੇਂ ਭਰੀ ਹੋਈ ਹੈ ਠੀਕ ਹੈ ਬਹੁਤ ਹੀ ਸੋਹਣਾ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਵੀ ਗੋਰੇ ਤਾਂ ਦੇਖਣ ਨੂੰ ਹੀ ਨਹੀਂ ਮਿਲਦੇ ਆਪਣੇ ਵਾਲੇ ਹੀ ਵਰਦਨੇ ਸਾਰੇ ਪਾਸੇ ਜਿੱਥੇ ਨਜ਼ਰ ਮਾਰੋ ਜਿੱਥੇ ਨਜ਼ਰ ਮਾਰੋ ਆਪਣੇ ਵਾਲੇ ਕੋਈ ਪੰਜਾਬੀ ਜਾਂ ਇੰਡੀਅਨ ਹੋਈ ਪਈ ਹੈ ਤਾਂ ਨਿਊ ਈਅਰ ਕਰਕੇ ਇਹਨਾਂ ਨੇ ਜਿਹੜੀ ਆਹ ਰੋਡ ਹੈ ਇਹ ਬਲੌਕ ਕੀਤੀ ਹੈ ਕੋਈ ਵੀ ਗੱਡੀ ਇੱਥੋਂ ਦੀ ਆ ਜਾ ਨਹੀਂ ਸਕਦੀ ਤਾਂ ਕਿ ਲੋਕ ਖੁੱਲ੍ਹੇਆਮ ਇੱਥੇ ਘੁੰਮ ਸਕਣ ਅਤੇ ਪੁਲਿਸ ਵਗੈਰਾ ਵੀ ਲੱਗੀ ਹੋਈ ਆ ਵੀ ਕੋਈ ਇੰਸੀਡੈਂਟ ਨਾ ਹੋਵੇ ਦੇਖ ਸਕਦੇ ਹੋ ਸਾਹਮਣੇ ਉਹ ਪੁਲਿਸ ਰਹੀ ਠੀਕ ਹੈ ਰੋਡ ਖਾਲੀ ਹੋਏ ਪਏ ਨੇ ਅਤੇ ਪੂਰਾ ਇੰਟਰਟੇਨਿੰਗ ਮਾਹੌਲ ਬਣਿਆ ਪਿਆ ਠੀਕ ਹੈ ਬਹੁਤ ਹੀ ਘੈਂਟ ਲੱਗ ਰਿਹਾ ਮੈਨੂੰ ਤਾਂ ਬਹੁਤ ਘੈਂਟ ਲੱਗ ਰਿਹਾ
देख सकते हो चीजा पूरी राउंड टर्न ते और अपने यार दोस्त ते आपां स्ट्रीट तो इधर आ गए जी। ये रोड भी ब्लॉक किया हुआ क्लोज किए हुए ने रोड ते इधर गेड़ा लॉन चले हैं भी की कुछ इधर देखने ता इत्थे एक पुट्ठा घर आ गया ठीक है देख सकते हो भी कंप्लीटली पुट्ठा बनाया हुआ ते चलते आपां इहदे अंदर भी किहो जिहा दिखदा इह ते रिमाइंडर तुहानूं कोई लैंडमार्क हो रही स्ट्रीट है ठीक है ते ओ वलीवीट दे सामने जिहड़ी स्ट्रीट जांदी है ठीक है उस स्ट्रीट नूं तुसीं फॉलो करना ते इत्थे जाके तुसीं अपनी टिकट खरीद सकते हो ठीक है। हाँ जी इतों आप टिकट खरीद ली है तो आप होवे एंटर दिखाने तू उल्टा घर अपसाइड डाउन ये रही सीढ़ियाँ इतने स्टेयर्स इन फॉलो कर सकते हो सारा कुछ अपसाइड डाउन बनया हुआ फ्रिज उल्टी ठीक है कैबिनेट उल्टे डाइनिंग टेबल भी उल्टा ईवन तक इदा लगता भी गिरांगे जो स्लोप आ वो एंगल ते बनया हुआ देख सकते हो भी फ्रिज भी उल्टी है ठीक है तो इन्होंने स्पेशल इंस्ट्रक्शन लाई हुई है भी कोई चीज टच ना करो ठीक है देख सकते हो ए वाली साइड तो अगे जावे एल सी डी वगैरह वो भी पुट्ठी लगी हुई है सोफा वगैरह भी उल्टा लग्या होया ठीक है तो फोटोशूट चल रहा है पूरे जोरों से चलते आप थोड़ा होर अगे बाकी चीज़ा भी देख सकते हो सारिया ए टू जेड उल्टियां बनिया हुई हैं मतलब कि यह जो फ्लोर है इदा जाता भी इदा लगता भी इधर गिरांगे आप भी नीचे की क्रॉल होके जावे शिट डिग पिया मैं ए हेलो चलते आप थोड़ा होर अगे थोड़ा जहा केयरफुल होके जाए नीचे गिरन का काफी डर है एक साइड में एंगल बनया हुआ है ठीक है ते बच्चों का बेडरूम आ गया ये भी उल्टा बनया हुआ ते अभी नैक्सट फ्लोर के जावे बाकी चीजा भी उल्टियां आ गई फोटोशूट चल रहा कहते मुंडे का ते वो वाले स्टेप तो अगे जावे तो तुम देखने को मिल सकता टब उल्टा बनया हुआ है टॉयलेट भी उल्टी बनी हुई है तो इधर वैनिटी भी पुट्ठी बनी हुई है ठीक है तो सामने तुम देख सकते हो पिछे होर भी लोग आ रहे हैं आप चलेंगे थोड़ा होर अगे इतने जाओगे तुम नीचे पर एक बार आप वाली साइड भी जावे सारिया ही चीजा पुट्ठिया बनिया हुई हैं चलते आप थोड़ा जहा होर अगे नीचे भी जाके हूँ नीचे भी होके जाना पै रहा नीचे की क्रॉल नीचे की क्रॉल हो के आप अगे जा सकते हैं ठीक है आ भी चीजा अपसाइड डाउन आ गई आ रहा दूजी साइड हूँ आप चलते हाँ नीचे बहुत क्रिएटिव हाउस है ये चलते आप वापस नीचे दी होके हाँ जी इतों बेसिकली एग्जिट आ गया इतों तुसीं घर दे विचों बाहर जा सकते हो ठीक है तो बेसिकली यही सीगा उल्टा हाउस तो अगर ज़्यादा देखना था तो खुद आके तुसीं इत्थे विजिट दे सकते हो मैं इहदा
ਜਿਹੜਾ ਲੋਕੇਸ਼ਨ ਦਾ ਲਿੰਕ ਆ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਪਾ ਦੂੰਗਾ। ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜਾਇਓ, ਲਿੰਕ 'ਤੇ ਟੈਪ ਕਰਿਓ, ਤਾਂ ਤੁਹਾਨੂੰ ਇਹ ਲੋਕੇਸ਼ਨ ਮਿਲ ਸਕਦੀ। ਤਾਂ ਬੇਸਿਕਲੀ ਆਹ ਡੋਰ ਦੇ ਥਰੂ ਆਪਾਂ ਐਂਟਰ ਹੋਏ ਸੀ, ਅਤੇ ਆਹ ਹੈਗਾ ਐਗਜ਼ਿਟ ਡੋਰ। ਅਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਸਟਰੀਟ ਵੱਲ। ਅਗਰ ਕੁਛ ਹੋਰ ਐਂਟਰਟੇਨਿੰਗ ਹੋਇਆ ਤਾਂ ਉੱਥੇ ਵੀ ਆਪਾਂ ਜ਼ਰੂਰ ਐਂਟਰ ਹੋਵਾਂਗੇ। ਫਿਲਹਾਲ ਲਈ ਚੱਲਦੇ ਹਾਂ ਆਪਾਂ ਇਹ ਵਾਲੀ ਸਾਈਡ। ਹਾਂ, ਇਹਦੇ ਅਪਸਾਈਡ ਡਾਊਨ ਹਾਊਸ, ਬਿੱਗ ਪੋਸਟਰ ਵੀ ਲੱਗਿਆ ਹੋਇਆ ਅਪਸਾਈਡ ਡਾਊਨ ਹਾਊਸ। ਅਤੇ ਉੱਧਰੋਂ ਆਪਾਂ ਵਾਪਸ ਆ ਰਹੇ ਹਾਂ, ਠੀਕ ਹੈ, ਵਾਪਸ ਸਟਰੀਟ ਵੱਲ ਜਾ ਰਹੇ ਹਾਂ। ਪੁਲਿਸ ਦੀ ਗੱਡੀ ਲੱਗੀ ਦੇਖ ਸਕਦੇ ਹੋ। ਅਤੇ ਚਲੋ ਜੀ, ਆਪਾਂ ਚੱਲਦੇ ਹਾਂ ਆਹ ਵਾਲੀ ਸਾਈਡ 'ਤੇ, ਤੁਹਾਨੂੰ ਇੱਕ ਵਾਰੀ ਆਹ ਵਾਲਾ ਵਿਊ ਵੀ ਦਿਖਾ ਦਵਾਂ ਕਿਵੇਂ ਦਾ ਦੇਖਦਾ। ਇੱਕ ਵਾਰੀ ਦੇਖਣਾ ਜ਼ਰੂਰ ਬਣਦਾ। ਹਾਂ, ਬਹੁਤ ਹੀ ਘੈਂਟ ਬਣਿਆ ਹੋਇਆ। ਤਾਂ ਅਗਰ ਤੁਹਾਨੂੰ ਯਾਦ ਹੋਵੇ, ਆਪਾਂ ਉਹ ਰੋਡ ਤੋਂ ਆਏ ਸੀਗੇ, ਪਰਲੀ ਸਾਈਡ ਤੋਂ ਸਕਾਈ ਵੀਲ 'ਤੇ ਗਏ ਸੀ, ਠੀਕ ਹੈ। ਅਤੇ ਉੱਧਰੋਂ ਦੀ ਜਾ ਕੇ ਆਪਾਂ ਆਹ ਵਾਲੀ ਸਾਈਡ ਘੁੰਮ ਕੇ ਇੱਧਰ ਆ ਗਏ ਸੀ। ਅਤੇ ਯਾਰਾਂ ਦੋਸਤਾਂ ਨੇ ਕਿਹਾ, ਕਹਿੰਦੇ ਮਿਰਰ ਮੇਜ਼ ਦੇ ਵਿੱਚ ਜਾਣਾ, ਚੱਲਦੇ ਹਾਂ ਆਪਾਂ ਮਿਰਰ ਮੇਜ਼ ਦੇ ਵਿੱਚ। ਬੇਸਿਕਲੀ ਇਹ ਸ਼ੀਸ਼ਿਆਂ ਦਾ ਬਣਿਆ ਹੋਣਾ। ਤਾਂ ਇੱਥੋਂ ਦੀ ਆਪਣੀ ਟਿਕਟ ਖਰੀਦ ਸਕਦੇ ਹੋ ਤੁਸੀਂ। ਹਾਂਜੀ, ਉਹਨਾਂ ਨੇ ਗਲਾਸਿਸ ਦਿੱਤੇ ਤੇ ਗਲਵਸ ਦਿੱਤੇ, ਤਾਂ ਕਿ ਆਪਾਂ ਸ਼ੀਸ਼ੇ ਦੇ ਉੱਪਰ ਸਕ੍ਰੈਚ ਨਾ ਪਾ ਸਕੀਏ। ਤੇ ਇਸੇ ਤਰ੍ਹਾਂ ਆਪਾਂ ਚੱਲਦੇ ਹਾਂ ਅੱਗੇ। ਐਨਕਾਂ ਲਵਾਤੀਆਂ, ਐਨਕਾਂ ਨਾਲ ਥੋੜ੍ਹਾ ਜਿਹਾ ਹੋਰ ਧੁੰਦਲਾ ਹੋ ਗਿਆ ਅਤੇ ਚੈਲੇਂਜਿੰਗ ਹੋ ਗਿਆ, ਤਾਂ ਸਾਨੂੰ ਮਿਰਰ ਦੇ ਵਿੱਚ ਵੀ ਨਿਕਲਣਾ ਥੋੜ੍ਹਾ ਜਿਹਾ ਹੋਰ ਔਖਾ ਹੋ ਜਾਣਾ। ਅਤੇ ਹੋਰ ਬੰਦੇ ਵੀ ਦੇਖ ਸਕਦੇ ਹੋ ਇੱਥੇ ਆਉਂਦੇ, ਠੀਕ ਹੈ। ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ ਹੋਰ ਕਿਵੇਂ ਦਾ ਦਿਖਦਾ। ਹਾਂਜੀ, ਐਂਟਰ ਹੋ ਚੁੱਕੇ ਹਾਂ ਮੇਜ਼ ਦੇ ਵਿੱਚ। ਪਤਾ ਵੀ ਨਹੀਂ ਲੱਗ ਰਿਹਾ ਵੀ ਕਿੱਧਰ ਜਾਣਾ, ਅਤੇ ਐਂ ਲੱਗਦਾ ਵੀ ਆਹ ਵੀ ਰਸਤਾ, ਆਹ ਵੀ ਰਸਤਾ, ਠੀਕ ਹੈ, ਆਹ ਵੀ ਰਸਤਾ ਲੱਗਦਾ। ਉਹ ਸ਼ੀਸ਼ਾ ਇਹਦਾ, ਅਤੇ ਦਸਵੀਂ, ਮੈਂ ਤਾਂ ਇੱਦਾਂ ਲੱਗਦਾ ਵੀ ਲੋਸ ਹੋ ਗਿਆ। ਉਹ ਖੜ ਜਾਓ ਬਾਈ, ਹੌਲੀ ਚੱਲੋ ਯਾਰ। ਹਾਂ, ਇੱਧਰ ਗਵਾਚ ਗਏ, ਗਵਾਚ ਗਿਆ ਮੈਂ ਤਾਂ। ਅੱਛਾ, ਹੈਲੋ, ਗਰਾਊਂਡ ਹੈ ਆ, ਸ਼ੀਸ਼ਾ, ਆ ਵੀ ਸ਼ੀਸ਼ਾ, ਆ ਵੀ ਸ਼ੀਸ਼ਾ, ਆ ਵੀ ਸ਼ੀਸ਼ਾ, ਗਵਾਚ ਗਏ। ਓ ਰੀਅਲੀ, ਓ ਇੱਧਰ ਮਿਲ ਗਿਆ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ ਇੱਧਰ। ਹਾਂਜੀ, ਇਹ ਵੀ ਸ਼ੀਸ਼ਾ। ਓ ਯਾਰ, ਓ ਸ਼ਿਟ, ਆ ਵੀ ਸ਼ੀਸ਼ਾ, ਆ ਓਕੇ, ਓ ਇੱਧਰ, ਕਿੱਧਰ, ਓਕੇ, ਕ੍ਰੋਸ ਕਰ ਚੁੱਕੇ ਹਾਂ। ਮਤਲਬ ਇਸ ਤਾਂ ਮਾਸਟਰ ਮਾਈਂਡ ਨਿਕਲ ਰਿਹਾ, ਠੀਕ ਹੈ, ਸੋਲਵ ਕਰ ਰਹੇ ਹਾਂ ਸਾਰਾ ਕੁਛ। ਤਾਂ ਦੇਖ ਸਕਦੇ ਹੋ ਇੱਧਰ ਦਲਜੀਤ ਦੁਸਾਂਝ ਖੜਾ, ਲੁੱਕ ਐਟ ਦਿਸ ਗਾਇ, ਸੋ ਹੈਂਡਸਮ ਹੈ, ਐਂਡ ਲੁੱਕ ਐਟ ਦਿਸ ਗਾਇ, ਯੋ ਬੜੀ, ਯੋ ਮੈਨ। ਤਾਂ ਜੀ, ਅਸੀਂ ਗੁੰਮ ਹੋ ਚੁੱਕੇ ਹਾਂ। ਆ ਵੀ ਸ਼ੀਸ਼ਾ, ਆ ਵੀ ਸ਼ੀਸ਼ਾ, ਓ ਆ ਰਸਤਾ ਮਿਲ ਗਿਆ, ਚਲੀਏ, ਆ ਜਾਓ ਆ ਜਾਓ ਆ ਜਾਓ ਆ ਜਾਓ। ਇੱਥੇ ਦੋ ਰਸਤੇ ਆ ਗਏ, ਤਾਂ ਗਲਾਸਿਸ ਦੇ ਨਾਲ ਥੋੜਾ ਜਿਹਾ ਹੋਰ ਐਵੇਂ ਕਹਿ ਸਕਦੇ ਹਾਂ ਵੀ ਚੈਲੰਜਿੰਗ ਹੋ ਗਿਆ ਇਹ। ਅੱਛਾ, ਰੀਅਲੀ ਆ, ਮੈਨੂੰ ਲੱਗਿਆ ਕਿਤੇ ਸ਼ੀਸ਼ਾ, ਮੈਂ ਵਿੱਕੀ ਨੂੰ ਟੱਚ ਕਰਨ ਲੱਗ ਗਿਆ। ਬ੍ਰੋ ਸਟੇ ਟੁਗੈਦਰ ਬ੍ਰੋ। ਤੇ ਹਾਂ, ਸਹੀ ਆ, ਆ ਰਿਹਾ, ਇਹ ਵੀ ਬੰਦ ਹੈ, ਆ ਜਾ ਵਿੱਕੀ ਇੱਧਰ, ਆਸੇ ਇੱਧਰ, ਅੱਛਾ, ਓ ਸ਼ਿਟ, ਇੱਧਰ, ਚੱਲ, ਓ ਇਹ ਵੀ ਬੰਦ ਹੈ। ਹਾਂਜੀ, ਅਸੀਂ ਤਾਂ ਗਵਾ ਚੁੱਕੇ ਹਾਂ, ਇੱਧਰੋਂ ਆਏ ਸੀ ਆਪਾਂ, ਓ ਇੱਧਰੋਂ ਆਏ ਸੀ, ਇਹਨੂੰ ਮੈਂ ਕਿਹਾ ਵੀ ਸਾਲੇ ਨੂੰ, ਓ ਕੜਾ ਸਾਲਾ। ਹਾਂਜੀ, ਆ ਰਿਹਾ ਬੰਦਾ, ਫਾਈਨਲੀ ਲੱਭ ਹੀ ਲਿਆ। ਅੱਛਾ, ਸ਼ੀਸ਼ਾ ਲੱਗਿਆ ਹੋਇਆ ਇੱਧਰ, ਇਹ ਵੀ ਸ਼ੀਸ਼ਾ ਲੱਗਿਆ ਹੋਇਆ, ਮਸਾਂ ਹੀ ਮਤਲਬ ਕਿ ਨਿਕਲ ਕੇ ਜਾ ਰਹੇ ਹਾਂ, ਸਾਰਾ ਰਸਤਾ ਮਤਲਬ ਕਿ ਬੰਦ ਹੋਇਆ ਪਿਆ। ਆਹ ਖੁੱਲ੍ਹਾ ਗਾ ਇੱਥੇ, ਆਹ ਵੀ ਆਹ ਖੁੱਲ੍ਹਾ, ਇੱਧਰ ਆ ਜਾਓ,
ਇੱਧਰ ਬੰਦ ਹੈ, ਇੱਧਰ ਇੱਧਰ ਜਾਣਾ, ਆ ਖੁੱਲਾ ਆ ਖੁੱਲਾ, ਅੱਛਾ ਬੰਦ ਹੈ ਇਹਦਾ ਸ਼ੀਸ਼ਾ, ਆ ਸਹੀ ਇੱਧਰ ਖੁੱਲਾ, ਆ ਖੁੱਲਾ, ਠੀਕ ਆ ਜੋ ਤਾਂ ਜੀ ਥੋੜੇ ਮੁਸ਼ਕਿਲ ਹੈ ਪਰ ਸਕਸੈਸਫੁਲ ਜ਼ਰੂਰ ਹੋਵਾਂਗੇ। ਹਾਂ ਜੀ ਸ਼ੀਸ਼ਿਆਂ ਦੇ ਵਿੱਚ ਗੁੰਮ ਹੋਏ ਪਏ ਆ, ਇੱਧਰ ਚੱਲਦੇ ਆ, ਸਹੀ ਹੈ ਵੀਰ, ਆ ਰਿਹਾ ਰਸਤਾ, ਇੱਧਰ ਜਾਵਾਂਗੇ, ਹਾਂ ਠੀਕ ਹੈ, ਆ ਠੀਕ ਹੈ, ਹਾਂ ਜੀ ਸਿੱਧਾ ਜਾਂਦੇ ਜਾਵਾਂਗੇ, ਉਹ ਸ਼ੀਸ਼ਾ ਆ ਗਿਆ, ਆ ਰਿਹਾ ਇੱਧਰ ਰਸਤਾ, ਇੱਧਰ ਸ਼ੀਸ਼ਾ, ਆ ਰਿਹਾ ਇੱਧਰ ਤੇ ਇੱਧਰ ਵੀ ਸ਼ੀਸ਼ਾ, ਆ ਸ਼ੀਸ਼ਾ ਭਰਾਵਾ, ਹਾਂ ਇਹ ਵੀ ਸ਼ੀਸ਼ਾ, ਆ ਰਿਹਾ ਪੜਦਾ, ਹਾਂ ਸਹੀ ਤਾਂ ਹਾਂਜੀ ਫਾਈਨਲੀ ਐਗਜ਼ਿਟ ਕਰ ਚੁੱਕੇ ਹਾਂ ਅਸੀਂ, ਤੇ ਥੋੜ੍ਹਾ ਜਿਹਾ ਔਖਾ ਸੀ ਪਰ ਕਿਵੇਂ ਨਾ ਕਿਵੇਂ ਪਾਰ ਕਰ ਹੀ ਚੁੱਕੇ ਹਾਂ। ਤਾਂ ਇੱਥੇ ਆਪਣੀਆਂ ਗਲਾਸਿਸ ਪਾ ਦੇਣੀਆਂ, ਠੀਕ ਆ, ਤੇ ਜਿਹੜੇ ਗਲਵਸ ਹੈਗੇ ਆ ਉਹਨਾਂ ਨੂੰ ਤੁਸੀਂ ਇੱਥੇ ਸਿੱਟ ਦੇਣਾ। ਤਾਂ ਹਾਂਜੀ ਬਹੁਤ ਫਨ ਵਾਲੀ ਐਕਟੀਵਿਟੀ ਸੀ, ਜ਼ਰੂਰ ਕਰਿਓ, ਕੋਈ 10-15-20 ਡਾਲਰ ਦੇ ਵਿੱਚ ਇੱਕ ਵਾਰੀ ਆਉਣਾ ਹੁੰਦਾ ਤਾਂ ਜ਼ਰੂਰ ਇੰਜੋਏ ਕਰਕੇ ਜਾਇਓ, ਠੀਕ ਹੈ। ਅਤੇ ਹੁਣ ਆਪਾਂ ਸਟਰੀਟ 'ਤੇ ਬਾਹਰ ਆ ਚੁੱਕੇ ਹਾਂ ਅਤੇ ਤੁਹਾਨੂੰ ਇੱਕ ਵਾਰੀ ਬਾਹਰ ਦਾ ਵਿਊ ਵੀ ਦਿਖਾ ਦਈਏ ਵੀ ਕਿਵੇਂ ਦਾ ਦੇਖਦਾ, ਤੁਹਾਨੂੰ ਇੱਕ ਵਾਰੀ ਆਹ ਵਾਲੀ ਸਾਈਡ ਦਾ ਗੇੜਾ ਲਵਾ ਲਿਆਉਂਦੇ ਹਾਂ ਤੁਹਾਨੂੰ ਕਿਵੇਂ ਦੀ ਸਪੀਡ ਦੇਖਦੀ ਹੈ। ਫਿਰ ਆਪਾਂ ਦੂਜੀ ਸਾਈਡ ਜਾਵਾਂਗੇ, ਉੱਥੇ ਵੀ ਤੁਹਾਨੂੰ ਕੁਛ ਕੁ ਦਿਖਾ ਦਾਂਗੇ ਵੀ ਕੀ ਦੇਖਣ ਨੂੰ ਮਿਲ ਸਕਦਾ। ਤਾਂ ਜੀ ਸਟਰੀਟ 'ਤੇ ਤੁਸੀਂ ਖੁੱਲ੍ਹੇਆਮ ਘੁੰਮ ਸਕਦੇ ਹੋ। ਤਾਂ ਅੱਗੇ ਤਾਂ ਬੇਸਿਕਲੀ ਰਾਹ ਬੰਦ ਹੀ ਕੀਤਾ ਪਿਆ ਪੁਲਿਸ ਨੇ, ਪਰ ਪੈਦਲ ਤੁਸੀਂ ਜਾ ਸਕਦੇ ਹੋ, ਪਰ ਇਹ ਮੈਂ ਤੁਹਾਡੇ ਲਈ ਛੱਡ ਦੂੰਗਾ, ਤੁਸੀਂ ਖੁਦ ਆ ਕੇ ਖੁਦ ਇੰਜੋਏ ਕਰਿਓ। ਤਾਂ ਆਹ ਵਾਲੀ ਸਾਈਡ ਨੂੰ ਆਪਾਂ ਡੈੱਡ ਐਂਡ ਮੰਨਾਂਗੇ, ਇੱਥੇ ਆਪਾਂ ਸਟੋਪ ਕਰਦੇ ਹਾਂ ਅਤੇ ਹੁਣ ਆਪਾਂ ਜਾਵਾਂਗੇ ਉਹ ਵਾਲੀ ਸਾਈਡ, ਉੱਧਰ ਤੁਹਾਨੂੰ ਨਾਇਗਰਾ ਫਾਲਸ ਮਿਲੂਗਾ, ਮਤਲਬ ਕਿ ਪਾਣੀ ਦਿਖੂਗਾ, ਅਤੇ ਉੱਧਰ ਹੀ ਮੋਸਟ ਪ੍ਰੋਬੇਬਲੀ ਅੱਜ ਪੜਾਕੇ ਚੱਲਣੇ ਆ 12 ਵਜੇ ਰਾਤ ਨੂੰ, ਬਾਹਲਾ ਦੂਰ ਨਹੀਂ ਜਾਵਾਂਗੇ, ਪਰ ਤੁਹਾਨੂੰ ਇੱਕ ਵਾਰੀ ਆਹ ਵਾਲੀ ਸਾਈਡ ਦਾ ਵਿਊ ਦਿਖਾ ਦਿੰਦਾ ਵੀ ਕਿਵੇਂ ਦਾ ਦਿਖਦਾ। ਤਾਂ ਇੱਥੇ ਪੁਲਿਸ ਦੀ ਗੱਡੀ ਲੱਗੀ ਹੋਈ ਹੈ, ਤਾਂ ਆਹ ਇਹਨਾਂ ਨੇ ਕਲੋਜ਼ ਕੀਤਾ ਹੋਇਆ ਤਾਂ ਕਿ ਕੋਈ ਗੱਡੀ ਇੱਧਰ ਨਾ ਜਾ ਸਕੇ। ਅਤੇ ਆ ਰਹੀ ਸਟਰੀਟ ਫੁੱਲ ਜਗਮਗ ਜਗਮਗ ਕਰਦੀ ਹੈ ਲਾਈਟਾਂ ਨਾਲ। ਤਾਂ ਇਹ ਹੈਗਾ ਜੀ ਨਾਇਗਰਾ ਫਾਲ, ਦੇਖ ਸਕਦੇ ਹੋ ਵੀ ਕਿੰਨਾ ਹੀ ਇਕੱਠ ਹੋਇਆ ਹੋਇਆ, ਕਿੰਨੇ ਹੀ ਲੋਕ ਫਿਰਦੇ ਨੇ ਇੱਥੇ, ਜੋ ਕਿ ਤੁਸੀਂ ਖੁਦ ਹੀ ਆਪਣੀ ਅੱਖਾਂ ਨਾਲ ਦੇਖ ਸਕਦੇ ਹੋ, ਬੋਲਣ ਦੀ ਵੀ ਲੋੜ ਨਹੀਂ ਮੈਨੂੰ, ਇਹ ਬਲੌਗ ਹੀ ਖੁਦ ਗਵਾਹ ਕਿੰਨਾ ਜ਼ਿਆਦਾ ਕਰਾਊਡ ਹੈ ਇਸ ਪਲੇਸ 'ਤੇ ਇਸ ਟਾਈਮ ਨਿਊ ਈਅਰ ਕਰਕੇ। ਤਾਂ ਹਾਂਜੀ ਨਾਲ ਦੇ ਕਹਿੰਦੇ ਭੂਤਾਣੇ ਦੇ ਵਿੱਚ ਵੀ ਜਾਣਾ, ਅਤੇ ਆਪਾਂ ਚੱਲਦੇ ਹਾਂ ਹੁਣ ਭੂਤਾਣੇ ਦੇ ਵਿੱਚ ਅਤੇ ਤੁਹਾਨੂੰ ਉਹ ਵੀ ਦਿਖਾਉਣੇ, ਇੱਥੇ ਜਾ ਕੇ ਤੁਸੀਂ ਆਪਣੀਆਂ ਟਿਕਟਾਂ ਖਰੀਦ ਸਕਦੇ ਹੋ, ਠੀਕ ਹੈ। ਅਤੇ ਆਈ ਥਿੰਕ ਬਾਅਦ 'ਚੋਂ ਆਪਾਂ ਨੂੰ ਆਹ ਵਾਲੀ ਸਾਈਡ 'ਤੇ ਜਾਣਾ ਪੈਂਦਾ। ਹਾਂਜੀ ਭੂਤਾਣਾ ਆ ਗਿਆ, ਇੱਥੋਂ ਦੀ ਆਪਾਂ ਜਾਵਾਂਗੇ ਉੱਪਰ, ਕੁਛ ਜ਼ਿਆਦਾ ਨਹੀਂ ਦਿਖਣਾ ਇਹਦੇ ਵਿੱਚ ਵੀ, ਅਤੇ ਦੇਖ ਸਕਦੇ ਹੋ ਕਿਵੇਂ ਦਾ ਦਿਖਦਾ ਇਹ, ਕੁਛ ਜ਼ਿਆਦਾ ਨਹੀਂ ਦਿਖਦਾ ਹਨੇਰੇ ਕਰਕੇ। ਇਹ ਰਿਹਾ ਹਾਂਟਡ ਹਾਊਸ, ਚੱਲਦੇ ਆਪਾਂ ਅੱਗੇ ਹੁਣ, ਬਹੁਤ ਜ਼ਿਆਦਾ ਹਨੇਰਾ, ਕੁਛ ਵੀ ਨਹੀਂ ਦਿੰਦਾ। ਹਾਂਜੀ ਇੱਥੇ ਇੱਕ ਬਟਨ ਆ, ਉਹ ਪ੍ਰੈਸ ਕਰੋਗੇ, ਚੱਲਦੇ ਆਪਾਂ ਅੱਗੇ। ਤਾਂ ਹਾਂਜੀ ਇੱਥੇ ਕਾਫੀ ਡਰਾਵਣਾ ਸੀ ਅਤੇ ਅੱਗੇ ਆ ਰਿਹਾ, ਅਤੇ ਆਪਾਂ ਚੱਲਦੇ ਹਾਂ ਅੱਗੇ, ਅਤੇ ਇੱਥੋਂ ਤੁਸੀਂ ਐਂਟਰ ਹੋ ਸਕਦੇ ਹੋ। ਸੋਰੀ ਤਾਂ ਥੋੜੀਆਂ ਜਿਹੀਆਂ ਝਲਕਾਂ ਅੰਦਰ ਦੀਆਂ, ਕੁਝ ਜ਼ਿਆਦਾ ਨਹੀਂ ਦਿਖਦਾ ਹਨੇਰੇ ਕਰਕੇ। ਇੱਕ ਬਟਨ ਇੱਥੇ ਆ, ਇਹ ਦੇਖ ਸਕਦੇ ਹੋ, ਇੱਧਰ ਉਹਦਾ ਗੜ ਲੈ ਜਾਣਾ। ਹਾਂਜੀ ਇੱਕ ਆਪਾਂ ਇਹ ਬਟਨ ਦੱਬਾਂਗੇ, ਓ ਦੈਟ ਇਜ਼ ਸਕੇਰੀ ਡੂਡ, ਲੁੱਕ ਐਟ ਦਿਸ ਗਾਈ।
ਹਾਂਜੀ ਥੋੜਾ ਮੋਟਾ ਵਿਊ ਤੇ ਅੱਗੇ ਲਾਵਾ ਆ ਗਿਆ ਲਾਵਾ ਕਾਫੀ ਸਾਊਂਡ ਦਿੱਤਾ ਹੋਇਆ ਇਹਨਾਂ ਨੇ ਪ੍ਰੈਸ ਕਰਾਂਗੇ That is awesome. हाँ जी इन्ना क्लियर नहीं सी क्योंकि नेरा सीगा ते कोशिश की थी थोड़े मोटे क्लिप ऐड करने की ते आई होप तुहानू इह वी वधिया लग्या होवे ते हुण आपां चलदे आं वापस दूजी साइड आह वाली साइड तां देख सकदे हो भी किन्ना ही वड्डा व्यू है बहुत घंट लग रहा है तां हाँ जी ओह वाली साइड तों आपां आए सीगे ठीक है ते हुण आपां जांदे आं आह वाली साइड खाली सड़क से गेड़ा लाने का भी अलग ही नजारा नहीं तो इतने गड्डियां फिर होंदियां ने ते इत्थे होर भी काफी इंटरेस्टिंग चीजा ते सामने एक चीज सी जिथे तुसी जा सकते हो पर वो फुल होया पाया इस टाइम तो सामने इत्थे काफी लोग आते हैं इतने गेमां खेडन ते आपां चलते हैं इसके अंदर ਤਾਂ ਕਿ ਤੁਹਾਨੂੰ ਦਿਖਾ ਸਕੀਏ ਵੀ ਕਿਵੇਂ ਦਾ ਦਿਖਦਾ ਇਹ ਚੱਲਦੇ ਹਾਂ ਆਪਾਂ ਅੱਗੇ ਕਾਫੀ ਕੁਛ ਆ ਗਿਆ ਅੰਦਰ ਠੀਕ ਹੈ ਗੇਮਾਂ ਵਗੈਰਾ ਆ ਗਈਆਂ ਤੇ ਚੱਲਦੇ ਹਾਂ ਆਪਾਂ ਅੱਗੇ ਤਾਂ ਕਿ ਤੁਹਾਨੂੰ ਇਹ ਵੀ ਦਿਖਾ ਸਕੀਏ ਬਹੁਤ ਜ਼ਿਆਦਾ ਲੋਕ ਨੇ ਤਾਂ ਖੇਡਣਾ ਤਾਂ ਮੁਸ਼ਕਲ ਹੀ ਹੈ ਘੱਟ ਹੀ ਘੱਟ ਹੋਇਆ ਪਿਆ ਅੰਨੇ ਲੋਕ ਕਰਦੇ ਨੇ ਇੱਥੇ ਤੇ ਚੱਲਦੇ ਹਾਂ ਆਪਾਂ ਅੱਗੇ ਥੋੜ੍ਹਾ ਜਿਹਾ ਹੋਰ ਤਾਂ ਕਿ ਤੁਹਾਨੂੰ ਸਾਰਾ ਵਿਊ ਦਿਖਾ ਸਕਾਂ ਕਿਵੇਂ ਲੋਕ ਲੱਗੇ ਹੋਏ ਨੇ ਗੇਮਾਂ ਖੇਡਣ ਕਾਫੀ ਚੀਜ਼ਾਂ ਆ ਗਈਆਂ ਬਹੁਤ ਹੀ ਜ਼ਿਆਦਾ ਲੋਕ ਨੇ ਬਈ ਬਹੁਤ ਹੀ ਜ਼ਿਆਦਾ ਬਹੁਤ ਤਰ੍ਹਾਂ ਦੀਆਂ ਗੇਮਾਂ ਤੁਸੀਂ ਇੱਥੇ ਆ ਕੇ ਇੰਜੋਏ ਕਰ ਸਕਦੇ ਹੋ ਅੰਦਰ ਤੇ ਇੱਧਰ ਕੁਛ ਹੋਰ ਗੇਮਾਂ ਆ ਗਈਆਂ ਕਿੰਨੀਆਂ ਹੀ ਗੇਮਾਂ ਅਗਰ ਚਾਹ ਮਾਨ ਹੋ ਤਾਂ ਇੱਥੇ ਆ ਕੇ ਖੇਡ ਸਕਦੇ ਹੋ ਬਹੁਤ ਵੱਡਾ ਬਣਿਆ ਹੋਇਆ ਗੇਮਾਂ ਵਾਲਾ ਇਹ ਤਾਂ ਜੀ ਬਹੁਤ ਜ਼ਿਆਦਾ ਕਰਾਊਡ ਪਲੇਸ ਸੀ ਆਪਾਂ ਤਾਂ ਬਾਹਰ ਆ ਚੁੱਕੇ ਹਾਂ ਅਤੇ ਬਾਹਰ ਵਾਲਾ ਵਿਊ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਠੀਕ ਹੈ ਅਤੇ ਬਾਅਦ ਦੇ ਵਿੱਚ ਪੜਾਕਿਆਂ ਦੀ ਵਾਰੀ ਵੀ ਨੇੜੇ ਹੀ ਹੈ ਤਾਂ ਜੀ ਆਹ ਤੁਹਾਨੂੰ ਦਿਖਾ ਚੁੱਕੇ ਹਾਂ ਅਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ ਤੁਹਾਨੂੰ ਨਾਇਗਰਾ ਫੋਲਸ ਵੀ ਦਿਖਾ ਦਈਏ ਜਿੱਥੇ ਪਾਣੀ ਡਿੱਗਦਾ ਜਿਹੜੀ ਚੀਜ਼ ਨਾਲ ਇਹ ਜਾਣਿਆ ਜਾਂਦਾ ਅਤੇ ਉਹ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ ਰੌਣਕਾਂ ਹੀ ਰੌਣਕਾਂ ਲੱਗੀਆਂ ਪਈਆਂ ਕਹਿੰਦੇ ਸਾਰੀ ਸਟਰੀਟ ਖਾਲੀ ਹੈ ਇਸ ਟਾਈਮ ਅਤੇ ਵੈਂਡੀਜ਼ ਅਤੇ ਸਾਰੇ ਰੈਸਟੋਰੈਂਟ ਆਲਮੋਸਟ ਫੁੱਲ ਹੋਏ ਪਏ ਆ ਅਤੇ ਆਪਾਂ ਚੱਲਦੇ ਹਾਂ ਅੱਗੇ ਅਤੇ ਸਾਹਮਣੇ ਪੁਲਿਸ ਵਾਲੀ ਗੱਡੀ ਅਗਰ ਤੁਹਾਨੂੰ ਫਲੈਸ਼ ਮਾਰਦੀ ਦਿਖ ਰਹੀ ਹੋਵੇ ਤਾਂ ਉਹਨੇ ਅਗੇਨ ਰਸਤਾ ਬਲੌਕ ਕੀਤਾ ਹੋਇਆ ਅੱਗੇ ਕੋਈ ਗੱਡੀਆਂ ਨਾ ਆ ਸਕਣ ਇੱਥੇ ਆਹ ਰੋਡ ਦੇ ਉੱਤੇ ਅਗਰ ਤੁਸੀਂ ਬਲੂਨ ਖਰੀਦਣੇ ਆ ਤਾਂ ਬਲੂਨ ਵੀ ਖਰੀਦ ਸਕਦੇ ਹੋ ਇੱਥੇ ਪੁਲਿਸ ਖੜੀ ਹੈ
ਲੋਕ ਸੇਵਾ ਲਈ ਤੇ ਇਸੇ ਤਰ੍ਹਾਂ ਆਪਾਂ ਚੱਲਦੇ ਜਾਵਾਂਗੇ ਅੱਗੇ। ਹਾਂਜੀ ਜਿੱਥੇ ਆ ਵਲੌਗ ਕੀਤਾ ਹੋਇਆ ਰਸਤਾ ਇੱਥੋਂ ਇੱਕ ਸਿੱਧਾ ਰਸਤਾ ਜਾਊਗਾ ਵਾਟਰਫਾਲਸ ਵੱਲ ਅਤੇ ਅਗਰ ਆਪਾਂ ਇਹ ਵਾਲੀ ਰਾਈਟ ਸਾਈਡ 'ਤੇ ਜਾਣਾ ਹੋਵੇ ਤਾਂ ਤੁਹਾਨੂੰ ਲਾਈਟਿੰਗ ਮਿਲ ਸਕਦੀ ਹੈ ਦੇਖਣ ਨੂੰ। ਠੀਕ ਹੈ ਆਪਾਂ ਚੱਲਦੇ ਹਾਂ ਆਹ ਵਾਲੀ ਸਾਈਡ ਇੱਕ ਵਾਰੀ ਤੁਹਾਨੂੰ ਆਹ ਲਾਈਟਸ ਦਿਖਾ ਦਾਂ ਫਿਰ ਆਪਾਂ ਵਾਪਸ ਆ ਜਾਵਾਂਗੇ ਅਤੇ ਉੱਧਰ ਸਾਹਮਣੇ ਚੱਲਾਂਗੇ। ਹਾਂਜੀ ਅੱਗੇ ਆ ਚੁੱਕੇ ਹਾਂ ਦੇਖ ਸਕਦੇ ਹੋ ਕਿਵੇਂ ਜਿਹੜੇ ਟ੍ਰੀਜ਼ ਨੇ ਉਹਦੇ ਉੱਤੇ ਲਾਈਟਿੰਗ ਲਾ ਰੱਖੀ ਹੈ ਕਿੰਨਾ ਹੀ ਸੋਹਣਾ ਬਣਾ ਰੱਖਿਆ ਨਾਇਗਰਾ ਫਾਲਸ। ਅਤੇ ਪਿਛਲੀ ਸਾਈਡ ਦਾ ਵਿਊ ਪਿੱਛੋਂ ਆਪਾਂ ਆਏ ਸੀਗੇ। ਠੀਕ ਹੈ ਪੁਲਿਸ ਦੀ ਗੱਡੀ ਖੜ੍ਹੀ ਹੈ ਸੇਵਾ ਲਈ। ਹਾਂਜੀ ਆਪਾਂ ਜਾਵਾਂਗੇ ਆਹ ਵਾਲੇ ਰਸਤੇ ਵਾਪਸ ਤਾਂ ਕਿ ਤੁਹਾਨੂੰ ਜਿਹੜਾ ਉਹ ਵਾਲਾ ਵਿਊ ਵੀ ਦਿਖਾ ਸਕਾਂ। ਅਤੇ ਹਾਂਜੀ ਇਹ ਦੇਖ ਸਕਦੇ ਹੋ ਤੁਸੀਂ ਅਤੇ ਆ ਰਿਹਾ ਟ੍ਰੀ ਇੱਧਰ ਵੀ ਲਾਈਟਿੰਗ ਲਾਈ ਹੋਈ ਹੈ। ਚੱਲਦੇ ਹਾਂ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਸਟਰੀਟ ਵਿਹਲੀ ਹੀ ਆ ਆਪਾਂ ਸਟਰੀਟ ਦੇ ਥਰੂ ਵੀ ਜਾ ਸਕਦੇ ਹਾਂ। ਹਾਂਜੀ ਇਹ ਵਾਲੀ ਸਾਈਡ 'ਤੇ ਵੀ ਪੁਲਿਸ ਲਾਈ ਪਈ ਹੈ ਇਹਨਾਂ ਨੇ ਅਤੇ ਹੋਰ ਲਾਈਟਿੰਗ ਦੇਖ ਸਕਦੇ ਹਾਂ। ਤਾਂ ਹਾਂਜੀ ਅਗਰ ਤੁਹਾਨੂੰ ਯਾਦ ਹੋਵੇ ਉਹ ਵਾਲੀ ਸਟਰੀਟ ਤੋਂ ਆਏ ਸੀ ਅਤੇ ਉੱਥੋਂ ਆਪਾਂ ਲੈਫਟ ਲੜਿਆ ਸੀ ਅਤੇ ਇਹ ਸਾਰਾ ਘੁੰਮ ਕੇ ਆਪਾਂ ਇੱਧਰ ਵਾਪਸ ਆ ਗਏ ਅਤੇ ਹੁਣ ਆਪਾਂ ਚੱਲਦੇ ਹਾਂ ਆਹ ਵਾਲੀ ਸਾਈਡ। ਇੱਧਰ ਵੀ ਮੈਂ ਤੁਹਾਨੂੰ ਹੋਰ ਇਨਫੋਰਮੇਸ਼ਨ ਦਿੰਦਾ ਵੀ ਕੀ ਸੀਨ ਹੈ ਇੱਧਰ ਅਤੇ ਪੁਲਿਸ ਆਫਿਸਰ ਟ੍ਰੈਫਿਕ ਨੂੰ ਇੰਟਰੈਕਟ ਕਰਦੇ ਹੋਏ। ਅਤੇ ਇੱਕ ਬਹੁਤ ਇੰਟਰਸਟਿੰਗ ਚੀਜ਼ ਜਿਹੜਾ ਉਹ ਸਾਹਮਣੇ ਦਿਖ ਰਿਹਾ ਉਹ ਯੂ ਐੱਸ ਏ ਸਾਈਡ ਆ ਗਈ ਤਾਂ ਜਿੰਨੀਆਂ ਉਹ ਵੀ ਤਾਂ ਜਿੰਨੀਆਂ ਵੀ ਉਹ ਬਿਲਡਿੰਗਾਂ ਉਹ ਯੂ ਐੱਸ ਏ ਦੀਆਂ ਆਹ ਵਾਲੀ ਸਾਈਡ ਕੈਨੇਡਾ ਦੀ ਹੈ। ਹਾਂਜੀ ਚੱਲਦੇ ਜਾ ਰਹੇ ਹਾਂ ਆਪਾਂ ਅੱਗੇ ਅਤੇ ਹਾਂਜੀ ਇੱਥੋਂ ਆਪਾਂ ਘੁੰਮ ਕੇ ਆ ਗਏ। ਠੀਕ ਹੈ ਅਗਰ ਤੁਸੀਂ ਵਾਸ਼ਰੂਮ ਵਗੈਰਾ ਜਾਣਾ ਤਾਂ ਤੁਹਾਡੇ ਸਾਹਮਣੇ ਉਹ ਰਹੇ ਵਾਸ਼ਰੂਮ ਅਤੇ ਇੱਧਰ ਟਿਕਟ ਖਰੀਦਣ ਨੂੰ ਵੀ ਬਣਿਆ ਹੋਇਆ ਨਾਇਗਰਾ ਸਿਟੀ ਕਰੂਜ਼ ਸ਼ਿਪ ਹੋ ਗਈ ਉਹਦੀਆਂ ਟਿਕਟਾਂ ਖਰੀਦ ਸਕਦੇ ਹੋ ਜਾਂ ਔਨਲਾਈਨ ਟਿਕਟ ਖਰੀਦ ਸਕਦੇ ਹੋ। ਠੀਕ ਹੈ ਅਤੇ ਇੱਥੇ ਸਾਈਨ ਲੱਗਿਆ ਹੋਇਆ ਲਵ ਦਾ ਅਤੇ ਚੱਲਦੇ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਤਾਂ ਕਿ ਤੁਹਾਨੂੰ ਪਾਣੀ ਦਾ ਵਿਊ ਦਿਖਾ ਸਕੀਏ ਕਲਰਫੁੱਲ ਪਾਣੀ ਜਿਹੜਾ ਉਹ ਸਾਹਮਣੇ ਦਿਖ ਰਿਹਾ ਉਹ ਹੈਗਾ ਯੂ ਐੱਸ ਏ ਦਾ ਨਾਇਗਰਾ ਫਾਲ ਅਤੇ ਜਿਹੜਾ ਉਹ ਹੋ ਰਿਹਾ ਆਪਣਾ ਰਾਈਟ ਸਾਈਡ 'ਤੇ ਉਹ ਕੈਨੇਡਾ ਦਾ। ਚੱਲਦੇ ਆਪਾਂ ਥੋੜ੍ਹਾ ਜਿਹਾ ਹੋਰ ਤਾਂ ਕਿ ਤੁਹਾਨੂੰ ਹੋਰ ਵਿਊ ਦਿਖਾ ਸਕੀਏ। ਹਾਂਜੀ ਹੋਰ ਵੀ ਤੁਸੀਂ ਵਿਊ ਦੇਖ ਸਕਦੇ ਹੋ ਪਾਣੀ ਦਾ ਅਤੇ ਆਈ ਥਿੰਕ ਆਹ ਲੋਕੇਸ਼ਨ ਦੇ ਉੱਤੇ ਹੀ ਪਟਾਕੇ ਚੱਲਣੇ ਆ ਜਿਹੜੇ ਕਿ ਤੁਹਾਨੂੰ ਬਾਅਦ 'ਚੋਂ ਦਿਖਾ ਸਕਦੇ ਹਾਂ। ਅਤੇ ਡੈਕੋਰੇਸ਼ਨ ਲਈ ਸਾਹਮਣੇ ਤੁਹਾਡੇ ਜਿੱਥੋਂ ਦੀ ਆਪਾਂ ਆਏ ਸੀਗੇ ਘੁੰਮ ਕੇ ਅਤੇ ਉਹ ਸਾਹਮਣੇ ਬਿਲਡਿੰਗਾਂ ਦੇਖ ਸਕਦੇ ਹੋ। ਠੀਕ ਹੈ ਕਿਵੇਂ ਲੋਕ ਇੰਜੋਏ ਕਰ ਰਹੇ ਨੇ ਅਤੇ ਜ਼ਿਪ ਲਾਈਨ ਸੈਲਫ ਸਰਵ ਟਿਕਟ ਅਗਰ ਖਰੀਦਣੀਆਂ ਤਾਂ ਇੱਥੇ ਆ ਕੇ ਖਰੀਦ ਸਕਦੇ ਹੋ। ਇੱਕ ਕਲੋਜ਼ ਵਿਊ ਫਾਲ ਦਾ ਰੰਗ ਬਿਰੰਗਾ ਪਾਣੀ ਅਤੇ ਆ ਰਹੀਆਂ ਸ਼ਿਪਸ ਜਿਹਦੇ ਉੱਤੋਂ ਦੀ ਤੁਹਾਨੂੰ ਇਹ ਗੇੜੀਆਂ ਲਵਾ ਦਿੰਦੇ ਨੇ ਅਤੇ ਆ ਰਿਹਾ ਯੂ ਐੱਸ ਏ ਅਤੇ ਇਹ ਜਾਂਦਾ ਅਗਰ ਤੁਸੀਂ ਇਹਨੂੰ ਫੋਲੋ ਕਰੋਗੇ ਤਾਂ ਇਹ ਜਮ੍ਹਾਂ ਉਹ ਐਂਡ ਤੱਕ ਚੱਲ ਜਾਂਦਾ। ਆਪਾਂ ਵੀ ਚੱਲਦੇ ਹਾਂ ਹੌਲੀ ਹੌਲੀ ਅੱਗੇ ਤਾਂ ਦੋ ਰਸਤੇ ਆ ਗਏ ਇੱਥੋਂ ਦੀ ਵੀ ਜਾ ਸਕਦੇ ਹੋ। ਠੀਕ ਹੈ ਇੱਥੋਂ ਦੀ ਘੁੰਮ ਕੇ ਵੀ ਜਾ ਸਕਦੇ ਹੋ। ਇੱਥੇ ਬਹੁਤ ਜ਼ਿਆਦਾ ਪਾਣੀ ਪਿਆ ਤਾਂ ਆਪਾਂ ਆਹ ਵਾਲੇ ਰਸਤੇ ਚੱਲਦੇ ਹਾਂ। ਤਾਂ ਹਾਂਜੀ ਚੱਲਦੇ ਜਾ ਰਹੇ ਹਾਂ ਆਪਾਂ ਅੱਗੇ ਹੋਰ ਨੇੜੇ ਦਾ ਵਿਊ ਦੇਖ ਸਕਦੇ ਹੋ ਕਿੰਨਾ ਹੀ ਇਕੱਠ ਹੈ। ਆਈ ਥਿੰਕ ਜਿਹੜੀ ਆਹ ਹੈਗੀ ਆ ਜ਼ਿਪ ਲਾਈਨ ਅਗਰ ਤੁਹਾਨੂੰ ਇਹ ਰੋਪ ਦਿਖ ਰਿਹਾ ਹੋਵੇ ਇਹਦੀਆਂ ਟਿਕਟਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਮੈਂਸ਼ਨ ਕੀਤਾ ਸੀ ਉੱਥੋਂ ਬਾਏ ਕਰ ਸਕਦੇ ਹੋ। ਚੱਲਦੇ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਕਿੰਨੇ ਹੀ ਲੋਕ ਫਿਰਦੇ ਨੇ। ਠੀਕ ਹੈ ਦੇਖ ਸਕਦੇ ਹੋ ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ।
ਦਵਾਈਆਂ ਜੋ ਜੋ ਹਾਂਜੀ ਹੋਰ ਨੇੜੇ ਦਾ ਵਿਊ ਤੇ ਜਿਹੜੀਆਂ ਲਾਈਟਾਂ ਵੱਜ ਰਹੀਆਂ ਉਹ ਪਾਣੀ ਦੇ ਉੱਪਰ ਉਹ ਹੋ ਰਹੀਆਂ ਇੱਥੋਂ ਓਰੀਜਿਨੇਟ। ਤਾਂ ਜੀ ਕਾਫੀ ਰਸਤਾ ਤੈਅ ਕਰ ਚੁੱਕੇ ਆ, ਠੀਕ ਹੈ। ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾਇਆ ਸੀ ਵੀ ਉਹ ਜਿਹੜਾ ਪਾਥ ਜਾਂਦਾ ਨਾਲ ਨਾਲ, ਤਾਂ ਉਹ ਪਾਥ ਤੇ ਆਪਾਂ ਚੱਲ ਰਹੇ ਹਾਂ, ਠੀਕ ਹੈ। ਤੇ ਦੇਖ ਸਕਦੇ ਹੋ ਵੀ ਜਿਹੜੇ ਸਕਾਈਲਾਈਨ ਟਾਵਰ ਦੀ ਆਪਾਂ ਗੱਲ ਕਰ ਰਹੇ ਸੀ ਉਹ ਰਿਹਾ ਸਾਹਮਣੇ। ਅਗਰ ਹੁਣ ਜਾਣਾ ਹੁੰਦਾ ਹੁਣ ਵੀ ਵਧੀਆ ਸੀ, ਪਰ ਇਹ 11 ਵਜੇ ਬੰਦ ਹੋ ਜਾਂਦਾ। ਹੁਣ ਫੋਗ ਆਲਮੋਸਟ ਕਲੀਅਰ ਹੋਈ ਪਈ ਹੈ। ਤਾਂ ਜਿਹੜੀ ਇਹ ਜਿਹੜਾ ਇਹ ਫਾਲ ਹੈ, ਇਹਦੀ ਪਾਣੀ ਦੀ ਜਿਹੜੀ ਭਾਫ ਆ ਇਹੀ ਬਲੌਕ ਕਰ ਰਹੀ ਸੀਗੀ ਸਕਾਈਲਾਈਨ ਟਾਵਰ ਨੂੰ, ਤਾਂ ਕਰਕੇ ਸਾਨੂੰ ਕੁਛ ਵੀ ਨਹੀਂ ਦਿਖਿਆ ਉਦੋਂ। ਤਾਂ ਆ ਰਹੇ ਝੂਲੇ ਬੱਚਿਆਂ ਲਈ, ਮੇ ਬੀ ਨਿਊ ਈਅਰ ਕਰਕੇ ਲਾਏ ਹੋਏ ਨੇ ਜਾਂ ਪਰਮਾਨੈਂਟ ਨੇ, ਇਹਨਾਂ ਦਾ ਮੈਨੂੰ ਨਹੀਂ ਪਤਾ, ਪਹਿਲੀ ਵਾਰ ਦੇਖੇ ਨੇ। ਉਹ ਦੇਖ ਸਕਦੇ ਹਾਂ ਉਹ ਉੱਥੋਂ ਆਏ ਸੀ ਆਪਾਂ, ਠੀਕ ਹੈ। ਕਿੰਨਾ ਹੀ ਰਸਤਾ ਕਵਰ ਕਰ ਚੁੱਕੇ ਹਾਂ ਆਪਾਂ ਬੱਚਿਆਂ ਲਈ ਝੂਲੇ ਅਗੇਨ, ਤੇ ਹਜੇ ਕਾਫੀ ਰਸਤਾ ਹਜੇ ਹੋਰ ਤੈਅ ਕਰਨ ਵਾਲਾ ਪਿਆ। ਤੇ ਹੋਰ ਨੇੜੇ ਆ ਗਏ ਆਪਾਂ, ਠੀਕ ਹੈ। ਅਗਰ ਤੁਸੀਂ ਸੋਚ ਰਹੇ ਹੋ ਵੀ ਆਹ ਕੀ ਹੈ ਇੱਥੇ, ਕੋਇਨ ਪਾਓ, ਦੂਰਬੀਨਾ ਤੁਸੀਂ ਪਾਣੀ ਦੇਖ ਸਕਦੇ ਹੋ ਹੋਰ ਨੇੜੇ ਤੋਂ। ਬੈਂਚ ਵੀ ਲੱਗੇ ਹੋਏ ਨੇ, ਬੈਂਚ ਤੇ ਆ ਕੇ ਤੁਸੀਂ ਬੈਠ ਸਕਦੇ ਹੋ, ਠੀਕ ਹੈ, ਇੰਜੋਏ ਕਰ ਸਕਦੇ ਹੋ। ਤਾਂ ਹਾਂਜੀ ਕਾਫੀ ਰਸਤਾ ਪਾਰ ਕਰ ਚੁੱਕੇ ਤੇ ਦੇਖ ਸਕਦੇ ਹੋ ਜੀ ਇੱਥੇ ਫੈਮਲੀਆਂ ਆਪਣੀਆਂ ਫੋਟੋਆਂ ਖਿਚਾਉਂਦੀਆਂ ਫਿਰਦੀਆਂ। ਤੇ ਆਪਾਂ ਆ ਗਏ ਸਟਰੀਟ ਵਾਲੀ ਸਾਈਡ, ਇਹ ਵੀ ਕਾਫੀ ਸਜਾਈ ਹੋਈ ਹੈ। ਆਪਾਂ ਉੱਥੋਂ ਵਾਪਸ ਚਲ ਗਏ ਸੀ ਅਤੇ ਆ ਰਿਹਾ ਸਕਾਈਲਾਈਨ ਟਾਵਰ ਅਗੇਨ, ਅਤੇ ਇੱਥੇ ਵੀ ਕਾਫੀ ਡੈਕੋਰੇਸ਼ਨ ਕੀਤੀ ਹੋਈ ਹੈ, ਅਤੇ ਆਹ ਰੋਡ ਵੀ ਇਹਨਾਂ ਨੇ ਬਲੌਕ ਕੀਤਾ ਹੋਇਆ ਗੱਡੀਆਂ ਵਾਲਾ ਪਬਲਿਕ ਲਈ। ਅਤੇ ਉਹਦੇ ਸਾਹਮਣੇ ਕਸੀਨੋਸ ਵਗੈਰਾ, ਅਗਰ ਤੁਹਾਨੂੰ ਉਹ ਵੱਡੀ ਬਿਲਡਿੰਗ ਦਿਖ ਰਹੀ ਹੋਵੇ ਕਸੀਨੋ ਦੀ। ਕਾਫੀ ਐਡਵੈਂਚਰ ਭਰੀ ਜਗ੍ਹਾ, ਤੇ ਇੱਧਰ ਵੀ ਤੁਸੀਂ ਡੈਕੋਰੇਸ਼ਨ ਦੇਖ ਸਕਦੇ ਹੋ, ਠੀਕ ਹੈ, ਕਿੰਨਾ ਹੀ ਸੋਹਣਾ ਬਣਾਇਆ ਹੋਇਆ ਜਗਮਗ ਕਰਦਾ। ਤੇ ਆਪਾਂ ਕਾਫੀ ਨਜ਼ਦੀਕ ਆ ਗਏ ਇੱਧਰ ਜਿਹੜਾ ਕੈਨੇਡਾ ਵਾਲਾ ਫਾਲ ਹੈ। ਇੱਕ ਵਾਰੀ ਤੁਹਾਨੂੰ ਨਜ਼ਦੀਕ ਦਾ ਵਿਊ ਵੀ ਦਿਖਾਉਣਾ। ਆਪਾਂ ਉੱਥੋਂ ਚੱਲ ਕੇ ਆਏ ਸੀ, ਠੀਕ ਹੈ, ਇਸੇ ਤਰ੍ਹਾਂ ਆਪਾਂ ਚੱਲਦੇ ਜਾਵਾਂਗੇ ਅੱਗੇ। ਮਤਲਬ ਕਿ ਮੇਨ ਚੀਜ਼ ਜਿਹੜੀ ਦੇਖਣ ਵਾਲੀ ਹੈ ਇਸ ਟਾਈਮ ਨਿਊ ਈਅਰ ਕਰਕੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣੀ। ਅਤੇ ਦੂਜੀ ਗੱਲ ਹੈਗੀ ਆ ਵੀ ਬਹੁਤ ਜ਼ਿਆਦਾ ਲੋਕ ਫਿਰਦੇ ਨੇ ਇੱਥੇ, ਮਤਲਬ ਕਿ ਇਹ ਵੀ ਘੈਂਟ ਚੀਜ਼ ਆ ਲੋਕਾਂ ਨੂੰ ਦੇਖਣਾ, ਠੀਕ ਹੈ। ਨਹੀਂ ਆਮ ਤੁਸੀਂ ਆਓਗੇ ਕਾਫੀ ਖਾਲੀ ਹੁੰਦਾ, ਪਰ ਹੁਣ ਦੇ ਟਾਈਮ ਦੇ ਵਿੱਚ ਕਾਫੀ ਲੋਕ ਫਿਰਦੇ ਨੇ ਅਤੇ ਬਹੁਤ ਜ਼ਿਆਦਾ ਬਿਜ਼ੀ ਪਲੇਸ ਹੋਈ ਪਈ ਹੈ। ਇਹ ਚੀਜ਼ ਮੈਨੂੰ ਬਹੁਤ ਹੀ ਜ਼ਿਆਦਾ ਘੈਂਟ ਲੱਗੀ। ਅਤੇ ਹੋਰ ਆਪਾਂ ਐਂਡ ਤੱਕ ਜਾਵਾਂਗੇ, ਐਂਡ ਤੱਕ ਤੁਹਾਨੂੰ ਦਿਖਾਵਾਂਗੇ ਕਿਵੇਂ ਦਾ ਦੇਖਦਾ ਇਹ। ਇੱਧਰ ਵੀ ਦੇਖ ਸਕਦੇ ਹੋ ਹੋਰ ਡੈਕੋਰੇਸ਼ਨ ਕੀਤੀ ਹੋਈ ਹੈ। ਤਾਂ ਆਹ ਵਾਲੀ ਸਾਈਡ ਆਲਮੋਸਟ ਵੀ ਡੈਡ ਐਂਡ ਆ ਚੁੱਕੇ ਆ, ਥੋੜ੍ਹਾ ਜਿਹਾ ਹੋਰ ਅੱਗੇ ਜਾਵਾਂਗੇ ਤਾਂ ਇੱਧਰ ਬਾਹਰ ਜਾਣਾ ਤਾਂ ਤੁਸੀਂ ਜਾ ਵੀ ਸਕਦੇ ਹੋ, ਪਰ ਜ਼ਿਆਦਾ ਕੁਛ ਦੇਖਣ ਨੂੰ ਨਹੀਂ ਮਿਲਣਾ। ਅਤੇ ਜਿਹੜਾ ਉਹ ਵਾਲੇ ਪਾਣੀ 'ਤੇ ਲਾਈਟਾਂ, ਉਹ ਲਾਈਟਾਂ ਟਰਾਂਸਮਿਟ ਹੋ ਰਹੀਆਂ ਇੱਥੋਂ, ਅਗਰ ਤੁਹਾਨੂੰ ਦਿਖ ਰਹੀਆਂ ਹੋਣ। ਇਹ ਚੇਂਜ ਹੁੰਦੀਆਂ ਰਹਿੰਦੀਆਂ, ਕਲਰ ਚੇਂਜ ਹੁੰਦਾ ਰਹਿੰਦਾ, ਠੀਕ ਹੈ, ਪਾਣੀ ਦਾ ਇਹਦੇ ਕਰਕੇ।
ਡੈਕੋਰੇਸ਼ਨ ਹੀ ਡੈਕੋਰੇਸ਼ਨ ਹੋਈ ਪਈ ਹੈ। ਇੰਨਾ ਜ਼ਿਆਦਾ ਇਕੱਠ ਸਿਰਫ ਨਿਊ ਈਅਰ ਜਾਂ ਕੋਈ ਸਪੈਸ਼ਲ ਇਵੈਂਟ 'ਤੇ ਹੀ ਦੇਖਣ ਨੂੰ ਮਿਲ ਸਕਦਾ, ਅਦਰਵਾਈਜ਼ ਇਹ ਐਮਟੀ ਹੀ ਹੁੰਦਾ ਜ਼ਿਆਦਾਤਰ। ਅਤੇ ਹੋਰ ਨੇੜੇ ਆ ਚੁੱਕੇ ਆਪਾਂ ਪਾਣੀ ਦੇ, ਤਾਂ ਉਹ ਪਿੱਛੇ ਤੋਂ ਆਏ ਸੀ ਆਪਾਂ, ਠੀਕ ਹੈ, ਕਾਫੀ ਰਸਤਾ ਤੈਅ ਕਰ ਚੁੱਕੇ ਹਾਂ। ਅਤੇ ਇਸੇ ਤਰ੍ਹਾਂ ਆਪਾਂ ਚੱਲਦੇ ਜਾਵਾਂਗੇ ਐਂਡ ਤੱਕ, ਜਿੰਨਾ ਚਿਰ ਇਹ ਖਤਮ ਨਹੀਂ ਹੁੰਦਾ। ਅਤੇ ਕਾਫੀ ਭਾਫ ਉੱਡ ਰਹੀ ਹੈ ਪਾਣੀ ਦੀ, ਆਹ ਵਾਲੀ ਸਾਈਡ ਰਹੀ ਹੈ ਵੱਡੀਆਂ ਬਿਲਡਿੰਗਾਂ। ਅਤੇ ਮਤਲਬ ਕਿ ਇੱਕ ਤਰ੍ਹਾਂ ਦੇ ਅਕੋਮੋਡੇਸ਼ਨ ਆ ਗਏ, ਇੱਥੇ ਆ ਕੇ ਲੋਕ ਰੈਂਟ 'ਤੇ ਅਪਾਰਟਮੈਂਟ ਵੀ ਲੈਂਦੇ ਨੇ ਜਾਂ ਕਮਰੇ, ਅਤੇ ਉੱਥੇ ਸ਼ੀਸ਼ੇ ਦੇ ਥਰੂ ਇੱਥੋਂ ਦਾ ਵਿਊ ਦੇਖਣ ਵਾਲਾ ਹੁੰਦਾ, ਬਹੁਤ ਹੀ ਜ਼ਿਆਦਾ ਔਸਮ ਵਿਊ ਹੁੰਦਾ। ਕਾਫੀ ਮਹਿੰਗਾ ਹੁੰਦਾ, ਪਰ ਅਗਰ ਆਪਣੀ ਫੈਮਿਲੀ ਦੇ ਨਾਲ ਬੁੱਕ ਕਰਨਾ ਤਾਂ ਕਰ ਸਕਦੇ ਹੋ, ਅਤੇ ਨਾਇਗਰਾ ਫਾਲ ਦਾ ਇੱਕ ਔਸਮ ਵਿਊ ਨੂੰ ਇੰਜੋਏ ਕਰ ਸਕਦੇ ਹੋ। ਅਤੇ ਆ ਰਹੀ ਇੱਕ ਹੋਰ ਪਾਰਕਿੰਗ, ਅਗਰ ਤੁਸੀਂ ਕਰਨੀ ਹੈ ਪਾਰਕ ਗੱਡੀ ਤਾਂ ਰੋਡ ਨੂੰ ਫੋਲੋ ਕਰਿਓ, ਅੱਗੇ ਜਾ ਕੇ ਰਾਈਟ ਲੈਣਾ ਹੁੰਦਾ, ਰਾਈਟ ਲੈ ਕੇ ਅਤੇ ਇੱਥੇ ਪਾਰਕ ਕਰ ਸਕਦੇ ਹੋ ਅੱਗੇ। ਸੋਰੀ, ਆਹ ਵਾਲੀ ਪਾਰਕਿੰਗ ਨਹੀਂ ਹੈਗੀ, ਜਿਹੜਾ ਉਹ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਵੇ, ਹਾਂ, ਯੈਲੋ ਲਾਈਟਸ, ਉਹਦੇ ਪਿੱਛੇ ਇੱਕ ਪਾਰਕਿੰਗ ਹੈ। ਅਤੇ ਇੱਥੇ ਇੱਕ ਬਿਲਡਿੰਗ ਵੀ ਬਣੀ ਹੋਈ ਹੈ, ਜਿੱਥੇ ਆਈ ਥਿੰਕ ਤੁਸੀਂ ਕੁਛ ਖਰੀਦ ਵੀ ਸਕਦੇ ਹੋ, ਠੀਕ ਹੈ। ਅਤੇ ਬਾਕੀ ਅਗਰ ਮੌਕਾ ਲੱਗਿਆ ਤਾਂ ਤੁਹਾਨੂੰ ਅੰਦਰ ਜਾ ਕੇ ਦਿਖਾ ਦੂੰਗਾ। ਅਤੇ ਹਾਂਜੀ, ਆਪਾਂ ਚੱਲਦੇ ਹਾਂ ਬਿਲਡਿੰਗ ਦੇ ਅੰਦਰ, ਅਤੇ ਆਈ ਹੋਪ ਆਪਾਂ ਨੂੰ ਕੁਛ ਦੇਖਣ ਨੂੰ ਮਿਲ ਜਾਵੇ ਹੋਰ ਨਵਾਂ। ਤਾਂ ਹਾਂਜੀ, ਆ ਚੁੱਕੇ ਹਾਂ ਆਪਾਂ ਅੰਦਰ। ਅੰਦਰ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਵੀ ਸਟੇਅਰਸ ਜਾਂਦੀਆਂ, ਇੱਕ ਅਪ ਸਟੇਅਰ ਅਤੇ ਇੱਕ ਡਾਊਨ ਸਟੇਅਰ। ਅਤੇ ਬਹੁਤ ਹੀ ਜ਼ਿਆਦਾ ਘੈਂਟ ਵਿਊ ਬਣਿਆ ਹੋਇਆ, ਚੀਜ਼ਾਂ ਵੀ ਖਰੀਦ ਸਕਦੇ ਹੋ, ਠੀਕ ਹੈ। ਅਤੇ ਹੋਰ ਕਾਫੀ ਕੁਛ ਆ ਗਈ, ਇੱਥੇ ਮਾਰਕੀਟ ਆ ਗਈ, ਤੁਹਾਨੂੰ ਮਾਰਕੀਟ ਦਾ ਗੇੜਾ ਵੀ ਲਵਾ ਦਿੰਦਾ। ਤਾਂ ਇੱਥੇ ਆ ਕੇ ਤੁਸੀਂ ਆਪਣਾ ਖਾਣਾ ਪੀਣਾ ਖਰੀਦ ਸਕਦੇ ਹੋ, ਠੀਕ ਹੈ। ਹਾਂਜੀ, ਬਾਹਲਾ ਆਪਾਂ ਡੀਪ ਨਹੀਂ ਜਾਵਾਂਗੇ, ਇੱਕ ਸਿੰਪਲ ਗੇੜਾ ਲਾ ਕੇ ਆਪਾਂ ਬਾਹਰ ਚੱਲਦੇ ਹਾਂ, ਤਾਂ ਕਿ ਤੁਹਾਨੂੰ ਹੋਰ ਵੀ ਵਿਊ ਦਿਖਾ ਸਕੀਏ, ਇਕੱਲਾ ਇੱਥੇ ਹੀ ਅਤੇ ਟਾਈਮ ਵੇਸਟ ਨਾ ਕਰੀਏ। ਕਾਫੀ ਸਟੋਰ ਵਗੈਰਾ ਆ ਗਏ, ਇੱਥੇ ਵੀ ਤੁਸੀਂ ਅੱਗ ਖਰੀਦ ਸਕਦੇ ਹੋ। ਅਤੇ ਇਸੇ ਤਰ੍ਹਾਂ ਆਪਾਂ ਚੱਲਦੇ ਹਾਂ ਹੋਰ ਅੱਗੇ, ਅਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਤੁਸੀਂ ਇੱਥੇ ਆ ਕੇ ਖੁਦ ਐਕਸਪਲੋਰ ਕਰ ਸਕਦੇ ਹੋ, ਜਿਵੇਂ ਉਹ ਬਿਹਾਈਂਡ ਦਾ ਫਾਲਸ, ਜਿਹੜਾ ਉਹ ਪਾਣੀ ਚੱਲ ਰਿਹਾ ਸੀ ਉਹਦੇ ਪਿੱਛੇ ਲੈ ਕੇ ਜਾਂਦੇ ਹੁੰਦੇ ਆ, ਪਰ ਇੰਨਾ ਡੀਪ ਆਪਾਂ ਨਹੀਂ ਜਾਵਾਂਗੇ, ਠੀਕ ਹੈ। ਅਤੇ ਆਪਾਂ ਚੱਲਦੇ ਹਾਂ ਇੱਥੋਂ ਬਾਹਰ, ਤਾਂ ਕਿ ਤੁਹਾਨੂੰ ਬਾਹਰ ਦਾ ਇੱਕ ਵਾਰੀ ਵਿਊ ਦਿਖਾ ਸਕੀਏ। ਹਾਂਜੀ, ਤਾਂ ਇੱਕ ਆਹ ਸਾਈਡ ਆ ਗਈ, ਠੀਕ ਹੈ, ਇੱਥੋਂ ਦੀ ਵੀ ਤੁਸੀਂ ਐਗਜ਼ਿਟ ਕਰ ਸਕਦੇ ਹੋ। ਅਤੇ ਸਾਹਮਣੇ ਬੱਸ ਸਰਵਿਸ ਆ ਗਈ, ਬੱਸ ਸਰਵਿਸ ਨਾਲ ਤੁਸੀਂ ਇੱਥੇ ਐਕਸੈਸ ਕਰ ਸਕਦੇ ਹੋ। ਅਤੇ ਇੱਕ ਵਾਰੀ ਤੁਹਾਨੂੰ ਆਹ ਵਾਲੀ ਸਾਈਡ ਦਾ ਵਿਊ ਦਿਖਾ ਦਾਂ, ਤਾਂ ਬੇਸਿਕਲੀ ਆ ਰਿਹਾ ਜਿਹੜਾ ਮੈਂ ਤੁਹਾਨੂੰ ਹੁਣੀ ਦਿਖਾਇਆ, ਆਊਟਸਾਈਡ ਵਿਊ। ਇੱਕ ਵਾਰੀ ਤੁਹਾਨੂੰ ਪਾਣੀ ਦਾ ਵਿਊ ਦਿਖਾ ਦਾਂ ਵੀ ਕਿਵੇਂ ਦਾ ਦਿਖਦਾ ਕਲੋਜ਼ ਵਿਊ, ਅਤੇ ਫਿਰ ਬਾਅਦ ਦੇ ਵਿੱਚ ਜੋ ਵੀ ਰਹਿੰਦਾ ਤੁਹਾਨੂੰ ਇੱਕ ਸਿੰਪਲ ਵਿਊ ਦਿਖਾ ਕੇ ਫਿਰ ਆਪਾਂ ਪਟਾਕੇ ਦੀ ਵੇਟ ਕਰਾਂਗੇ। ਤਾਂ ਇੱਕ ਵਾਰੀ ਪਟਾਕੇ ਰਿਕਾਰਡ ਕਰਕੇ ਆਪਾਂ ਵਲੋਗ ਨੂੰ ਕਲੋਜ਼ ਕਰ ਦਾਂਗੇ, ਤਾਂ ਦੇਖ ਸਕਦੇ ਹੋ ਵੀ ਕਿਵੇਂ ਪਾਣੀ ਗਿਰ ਰਿਹਾ, ਅਤੇ ਇੱਕ ਕਲੋਜ਼ ਵਿਊ ਹੋਰ ਪਾਣੀ ਗਿਰਦੇ ਦਾ। ਸਾਫ ਕਰਕੇ ਆਪਾਂ ਨੂੰ ਬਾਹਲਾ ਨਹੀਂ ਦਿਖਣਾ, ਜਿੰਨਾ ਦਿਖਦਾ ਉਹ ਤੁਹਾਨੂੰ ਦਿਖਾ ਸਕਦਾ। ਤਾਂ ਹਾਂਜੀ, ਅਗਰ ਤੁਹਾਨੂੰ ਯਾਦ ਹੋਵੇ ਮੈਂ ਤੁਹਾਡੇ ਨਾਲ ਬੱਸ ਸਰਵਿਸ ਦੀ ਗੱਲ ਕੀਤੀ ਸੀ, ਅਤੇ ਉਹਦੀ ਐਗਜੈਕਟ ਰਾਈਟ ਸਾਈਡ 'ਤੇ ਹੈਗੀ ਆ ਪਾਰਕਿੰਗ ਜਿਹਦੀ ਮੈਂ ਪਹਿਲਾਂ ਗੱਲ ਕੀਤੀ ਸੀ, ਤਾਂ ਇੱਥੇ ਤੁਸੀਂ ਆਪਣੀ ਗੱਡੀ ਪਾਰਕ ਕਰ ਸਕਦੇ ਹੋ, ਠੀਕ ਹੈ। ਅਤੇ ਅਗੇਨ ਇਹ ਪੇਡ ਪਾਰਕਿੰਗ ਹੈ, ਅਤੇ ਇਹਦੇ ਜਸਟ ਬਿਹਾਈਂਡ, ਤਾਂ ਚਲੋ ਆਹ ਤਾਂ ਹੋ ਗਿਆ ਵੀ ਜਿੱਥੇ ਆਪਾਂ ਜਾ ਕੇ ਆਏ ਸੀ ਨਾ ਪਹਿਲਾਂ, ਹਾਂ, ਬੋਟਮ ਫਲੋਰ, ਤਾਂ ਇਹਦੇ ਉੱਤੇ ਇੱਕ ਟੋਪ ਫਲੋਰ ਵੀ ਆ, ਤਾਂ ਉੱਥੋਂ ਵੀ ਮੈਂ ਤੁਹਾਨੂੰ ਇੱਕ ਵਾਰੀ ਲੈ ਕੇ ਜਾਊਂਗਾ। ਪਰ ਪਹਿਲਾਂ ਤੁਸੀਂ ਦੇਖੋ ਵੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਅਤੇ ਇਹਦੇ ਜਸਟ ਬਿਹਾਈਂਡ ਇੱਕ ਫਾਲਸ ਇਨਕਲਾਈਨ ਰੇਲਵੇ ਆ, ਠੀਕ ਹੈ, ਜਿੱਥੇ ਤੁਸੀਂ ਇਹਦੇ ਵਿੱਚ ਬੈਠ ਸਕਦੇ ਹੋ, ਅਤੇ ਇਹ ਤੁਹਾਨੂੰ ਉੱਪਰ ਲੈ ਜਾਊਗਾ, ਠੀਕ ਹੈ, ਉਹ ਵਾਲੇ ਫਲੋਰ 'ਤੇ ਜਿੱਥੇ ਆਪਾਂ ਗੱਡੀ ਪਾਰਕ ਕੀਤੀ, ਅਗਰ ਤੁਹਾਨੂੰ ਯਾਦ ਹੋਵੇ ਸਕਾਈਲਾਈਨ ਟਾਵਰ ਕੋਲ, ਤਾਂ ਕਿ ਤੁਹਾਨੂੰ ਜ਼ਿਆਦਾ ਚੱਲਣਾ ਨਾ ਪਵੇ, ਠੀਕ ਹੈ, ਤੁਹਾਡੀ ਇੱਕ ਟ੍ਰਿਪ ਸੇਵ ਹੋਊਗੀ,
ਪਰ ਤੁਹਾਨੂੰ ਪੇ ਕਰਨਾ ਪੈਣਾ ਹੈ ਨਾ, ਕਿਉਂਕਿ ਫਰੀ ਆਫ ਕੋਸਟ ਨਹੀਂ ਹੈਗਾ ਇਹ। ਅਤੇ ਇਹਦੀਆਂ ਟਿਕਟਾਂ ਤੁਸੀਂ ਖਰੀਦ ਸਕਦੇ ਹੋ ਆਹ ਵਾਲੀ ਜਗ੍ਹਾ 'ਤੇ ਇੱਥੇ। ਅਤੇ ਇਸੇ ਤਰ੍ਹਾਂ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ, ਅਤੇ ਹੋਰ ਡੈਕੋਰੇਸ਼ਨ ਦੇਖ ਸਕਦੇ ਹੋ ਤੁਸੀਂ ਇੱਥੇ, ਠੀਕ ਹੈ। ਅਤੇ ਜਿੰਨੀਆਂ ਵੀ ਮੈਂ ਚੀਜ਼ਾਂ ਦਿਖਾ ਰਿਹਾ, ਮੈਂ ਕੋਸ਼ਿਸ਼ ਕਰੂੰਗਾ ਵੀ ਹਰ ਇੱਕ ਚੀਜ਼ ਦੀ ਲੋਕੇਸ਼ਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂ, ਕਲੋਜ਼ ਵਿਊ ਜਿੱਥੇ ਤੁਸੀਂ ਟਿਕਟਾਂ ਖਰੀਦ ਸਕਦੇ ਹੋ, ਠੀਕ ਹੈ। ਤਾਂ ਬੈਕ ਟੂ ਟੋਪਿਕ, ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਹਰ ਇੱਕ ਚੀਜ਼ ਦਾ ਮੈਂ ਡਿਸਕ੍ਰਿਪਸ਼ਨ ਪਾਵਾਂ, ਮਤਲਬ ਕਿ ਹਰ ਇੱਕ ਲੋਕੇਸ਼ਨ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂ, ਜਿੱਥੇ ਤੁਸੀਂ ਸਿਰਫ ਟੈਪ ਕਰਨਾ ਹੋਵੇ ਅਤੇ ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਆ ਜਾਵੇ। ਅਤੇ ਜੋਏ ਦਾ ਸਾਈਨ ਲੱਗਿਆ ਹੋਇਆ, ਲਾਈਟਿੰਗ ਲੱਗੀ ਹੋਈ ਹੈ, ਅਤੇ ਆਹ ਕੁਛ ਲੱਗਿਆ ਹੋਇਆ ਜੋ ਕਿ ਮੈਨੂੰ ਵੀ ਨਹੀਂ ਪਤਾ ਕੀ ਹੈ। ਆਈ ਥਿੰਕ ਇਹ ਕਿਸੇ ਤਰ੍ਹਾਂ ਦਾ ਸਾਊਂਡ ਕਰਦਾ, ਦੇਖ ਲੈਂਦੇ ਟਰਾਈ ਕਰਕੇ। ਦੇਖ ਸਕਦੇ ਹੋ ਵੀ ਥੋੜ੍ਹੇ ਮੋਟੇ ਸੌਂਗ ਕ੍ਰੀਏਟ ਕਰ ਰਿਹਾ, ਤੁਹਾਨੂੰ ਨਹੀਂ ਸੁਣ ਰਹੇ ਹੋਣੇ। ਇਸੇ ਤਰ੍ਹਾਂ ਆਪਾਂ ਚੱਲਦੇ ਹਾਂ ਅੰਦਰ, ਠੀਕ ਹੈ। ਅੰਦਰ ਜਾਣ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਆਹ ਵਾਲੀ ਸਾਈਡ ਦਾ ਵਿਊ ਦਿਖਾ ਦਾਂ। ਤਾਂ ਜਿਹੜੀ ਮੈਂ ਮਿਸਟੇਕ ਨਾਲ ਕਹਿਤਾ ਸੀ ਵੀ ਪਾਰਕਿੰਗ ਲੋਟ ਆ, ਸੋਰੀ ਪਾਰਕਿੰਗ ਲੋਟ ਨਹੀਂ, ਇਹ ਪਾਸ ਬਣਿਆ ਹੋਇਆ ਜਿਹਦੇ ਨਾਲ ਤੁਸੀਂ ਵਾਪਸ ਉਹ ਨਾਇਗਰਾ ਫਾਲ ਕੋਲ ਜਾ ਸਕਦੇ ਹੋ। ਅਤੇ ਇੱਕ ਵਾਰੀ ਮੈਂ ਤੁਹਾਨੂੰ ਅੰਦਰਲਾ ਵਿਊ ਦਿਖਾ ਦਾਂ ਕਿਵੇਂ ਦਾ ਦਿਖਦਾ। ਤਾਂ ਅਗੇਨ ਇਹ ਵੀ ਕਾਫੀ ਸੋਹਣਾ ਆ ਗਿਆ, ਠੀਕ ਹੈ। ਚੀਜ਼ਾਂ ਲੱਗੀਆਂ ਹੋਈਆਂ ਨਿਊ ਈਅਰ ਕਰਕੇ, ਅਤੇ ਕਾਫੀ ਲਾਈਟਿੰਗ ਲੱਗੀ ਹੋਈ ਹੈ। ਰਾਈਟ ਸਾਈਡ 'ਤੇ ਵੀ ਲਾਈਟਾਂ ਲੱਗ ਹੋਈਆਂ ਪਈਆਂ, ਅਤੇ ਲੈਫਟ ਸਾਈਡ 'ਤੇ ਵੀ ਜਗਮਗ ਕਰਦਾ ਨਾਇਗਰਾ ਫਾਲਸ। ਚੱਲਦੇ ਹਾਂ ਆਪਾਂ ਹੋਰ ਅੱਗੇ। ਫੋਟੋ ਸ਼ੂਟ ਚੱਲ ਰਿਹਾ, ਦੇਖ ਸਕਦੇ ਹੋ ਕਿੰਨਾ ਹੀ ਇਕੱਠ ਹੋਇਆ ਪਿਆ, ਠੀਕ ਹੈ। ਲੋਕਾਂ ਵਿੱਚ ਲੋਕ ਵੱਜਦੇ ਫਿਰਦੇ ਨੇ। ਕੋਸ਼ਿਸ਼ ਕਰਾਂਗੇ ਆਪਾਂ ਵੀ ਵਿਦਆਊਟ ਐਨੀ ਟਰੈਵਲ ਨਿਕਲ ਜਾਈਏ ਇੱਥੋਂ ਦੀ। ਅਤੇ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਹੋਰ ਵਿਊ। ਤਾਂ ਇਹ ਰਹੀ ਲੋਬੀ, ਠੀਕ ਹੈ। ਲੋਬੀ ਦੇ ਵਿੱਚ ਲੋਕ ਬੈਠੇ ਨੇ ਥੱਕੇ ਹੋਏ, ਵੇਟ ਕਰ ਰਹੇ ਨੇ ਸਾਰੇ ਪਟਾਕਿਆਂ ਦੀ। 12 ਵਜੇ ਪਟਾਕੇ ਪੈਣੇ ਆ, ਹਰ ਇੱਕ ਬੰਦੇ ਨੂੰ ਇੱਥੇ ਵੇਟ ਚੱਲ ਰਹੀ ਹੈ ਕਿਹੜੇ ਟਾਈਮ ਇਹ ਰੁਕੇ ਅਤੇ ਆਪਾਂ ਪਟਾਕੇ ਦੇਖੀਏ। ਅਤੇ ਇਸੇ ਤਰ੍ਹਾਂ ਆਪਾਂ ਚੱਲਦੇ ਜਾਵਾਂਗੇ ਅੱਗੇ, ਠੀਕ ਹੈ। ਅਤੇ ਕਾਫੀ ਵੱਡਾ ਮੌਲ ਹੈ ਇੱਥੇ ਵੈਸੇ, ਅਤੇ ਇੱਥੇ ਬੇਸਿਕਲੀ ਬਹੁਤ ਸੋਹਣੀ ਸ਼ਾਈਨਿੰਗ ਹੋਈ ਪਈ ਆ। ਇੱਥੇ ਵੀ ਲੋਕ ਬੈਠੇ ਨੇ, ਅਤੇ ਇਸੇ ਤਰ੍ਹਾਂ ਆਪਾਂ ਚੱਲਦੇ ਜਾਵਾਂਗੇ ਅੱਗੇ। ਬੜੇ ਲੋਕ ਬੈਠੇ ਵੇਟ ਕਰ ਰਹੇ ਨੇ, ਪਰ ਆਪਾਂ ਚੱਲਦੇ ਹਾਂ ਥੱਲੇ। ਤਾਂ ਇੱਥੋਂ ਦੀ ਆਪਾਂ ਜਸਟ ਐਂਟਰ ਹੋਏ ਸੀ, ਅਤੇ ਆਹ ਵਾਲੀ ਸਟੇਅਰ ਯੂਜ ਕਰਕੇ ਤੁਸੀਂ ਉੱਪਰ ਜਾ ਸਕਦੇ ਹੋ, ਅਤੇ ਮੈਂ ਨੀਚੇ ਜਾ ਰਿਹਾ, ਠੀਕ ਹੈ। ਤਾਂ ਕਾਫੀ ਇੰਟਰਟੇਨਿੰਗ ਪਲੇਸ ਹੈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤਾਂ ਕਿ ਤੁਹਾਨੂੰ ਕੁਛ ਨਵੀਆਂ ਚੀਜ਼ਾਂ ਦਾ ਐਕਸਪੀਰੀਅੰਸ ਹੋ ਜਾਵੇ। ਤਾਂ ਜੀ ਮੋਸਟ ਆਫ ਦਾ ਸਟੱਪ ਆਪਾਂ ਕਵਰ ਕਰ ਚੁੱਕੇ ਹਾਂ, ਅਤੇ ਆਈ ਹੋਪ ਇਸ ਟਾਈਮ ਤੁਹਾਨੂੰ ਪੜਾਕੇ ਦਿਖਾ ਸਕਾਂ। ਸਕਾਈਲਨ ਟਾਵਰ 'ਤੇ ਤਾਂ ਆਪਾਂ ਨਹੀਂ ਦਿਖਾ ਸਕੇ, ਪਰ ਇੱਥੇ ਹੋਪ ਬਹੁਤ ਹਾਈ ਨੇ, ਅਤੇ ਆਈ ਹੋਪ ਇਹ ਡਿਸਅਪੁਆਇੰਟ ਨਹੀਂ ਕਰਨਗੇ ਆਪਾਂ ਨੂੰ। ਲੈਟਸ ਸੀ, ਤਾਂ ਹੁਣ ਉਹੀ ਇੱਕ ਲਾਸਟ ਚੀਜ਼ ਰਹਿ ਗਈ ਹੈ ਦਿਖਾਉਣ ਵਾਲੀ, ਠੀਕ ਹੈ, ਪਟਾਕੇ। ਅਤੇ ਇਦੋਂ ਬਾਅਦ ਆਪਾਂ ਕਾਰ ਵੱਲ ਵਾਪਸ ਜਾਵਾਂਗੇ। ਅਤੇ ਕਿਵੇਂ ਤੁਸੀਂ ਕਾਰ ਕੋਲ ਵਾਪਸ ਜਾ ਸਕਦੇ ਹੋ, ਅਗਰ ਤੁਸੀਂ ਕਾਰ ਸਕਾਈਲਨ ਟਾਵਰ ਕੋਲ ਪਾਰਕ ਕੀਤੀ ਹੈ, ਉੱਤੋਂ ਦੀ ਘੁੰਮ ਕੇ ਜਾਣ ਦੀ ਬਜਾਏ ਇੱਕ ਸ਼ੋਰਟਕੱਟ ਹੈ, ਸਟੇਅਰਸ ਜਾਂਦੀਆਂ। ਥੋੜ੍ਹੀ ਜਿਹੀ ਐਕਸਰਸਾਈਜ਼ ਜ਼ਰੂਰ ਕਰਵਾ ਦਿੰਦੀਆਂ, ਔਖੀਆਂ ਹੁੰਦੀਆਂ, ਲੱਤਾਂ ਦੁਖਣ ਲਾਉਂਦੀਆਂ, ਪਰ ਉਹ ਇੱਕ ਈਜ਼ੀ ਵੇ ਆ ਜਿਹਦੇ ਥਰੂ ਤੁਸੀਂ ਸਕਾਈਲਨ ਟਾਵਰ ਦੀ ਪਾਰਕਿੰਗ ਨੂੰ ਐਕਸੈਸ ਕਰ ਸਕਦੇ ਹੋ ਅਗਰ ਤੁਸੀਂ ਇੱਥੇ ਨੀਚੇ ਹੋ। ਅਤੇ ਇੱਕ ਵਾਰੀ ਤੁਹਾਨੂੰ ਪਟਾਕੇ ਦਿਖਾ ਕੇ ਫਿਰ ਉਹ ਵੀ ਦਿਖਾ ਦੂੰਗਾ, ਪਰ ਉਨੇ ਟਾਈਮ ਲਈ ਜਸਟ ਜੁੜੇ ਰਹੋ ਬਲੌਗ ਦੇ ਨਾਲ, ਪਟਾਕਿਆਂ ਦੀ ਵੇਟ ਕਰ ਰਹੇ ਹਾਂ, ਥੋੜ੍ਹਾ ਟਾਈਮ ਹੀ ਰਹਿ ਗਿਆ। ਤਾਂ ਹਾਂਜੀ ਤੁਹਾਨੂੰ ਉਹ ਵੀ ਸਾਰਾ ਦਿਖਾ ਚੁੱਕੇ ਹਾਂ, ਅਤੇ ਉੱਧਰੋਂ ਆਪਾਂ ਆ ਗਏ, ਠੀਕ ਹੈ। ਅਤੇ ਹੁਣ ਚੱਲਦੇ ਹਾਂ ਆਪਾਂ ਵਾਪਸ ਜਿੱਧਰੋਂ ਆਏ ਸੀਗੇ, ਠੀਕ ਹੈ।
ਤਾਂ ਜੀ ਉਹ ਪਿੱਛੇ ਤੋਂ ਆਪਾਂ ਵਾਪਸ ਆ ਗਏ ਠੀਕ ਹੈ ਤੇ ਅਗਰ ਤੁਹਾਨੂੰ ਆ ਸਕਾਈਲਾਈਨ ਟਾਵਰ ਦੇਖ ਰਿਹਾ ਹੋਵੇ ਜਿੱਥੇ ਉਹ ਪਲੇ ਲਿਖਿਆ ਹੋਇਆ ਉਹਦੇ ਰਾਈਟ ਸਾਈਡ ਤੇ ਇੱਕ ਸਟੇਅਰਸ ਹੀ ਆਉਂਦੀਆਂ ਠੀਕ ਹੈ ਤਾਂ ਜਦੋਂ ਇੱਕ ਵਾਰੀ ਆਪਾਂ ਪਟਾਕੇ ਦੇਖ ਲਏ ਤਾਂ ਤੁਹਾਨੂੰ ਉੱਥੋਂ ਦੀ ਆਪਾਂ ਲੈ ਕੇ ਜਾਵਾਂਗੇ ਤੇ ਉਹ ਰੂਟ ਦੇ ਗੋ ਥਰੂ ਕਰਵਾ ਦਾਂਗੇ ਠੀਕ ਹੈ ਪਰ ਉਹਨਾਂ ਚਿਰ ਲਈ ਆਪਾਂ ਰਹਿੰਦੇ ਹਾਂ ਇੱਥੇ ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਕਿੰਨੇ ਹੀ ਲੋਕ ਵੇਟ ਕਰ ਰਹੇ ਨੇ ਪਟਾਕਿਆਂ ਦੀ ਠੀਕ ਹੈ ਥੋੜ੍ਹਾ ਟਾਈਮ ਹੀ ਰਹਿ ਗਿਆ ਅਤੇ ਪਟਾਕੇ ਚੱਲਣੇ ਹੀ ਆ ਰਾਤ ਦੇ 12 ਵਜੇ ਚੱਲਦੇ ਪਟਾਕੇ ਅਤੇ ਬਹੁਤ ਹੀ ਜ਼ਿਆਦਾ ਜਨਤਾ ਵੇਟ ਕਰ ਰਹੀ ਹੈ ਇਸ ਟਾਈਮ ਅਤੇ ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਤੁਸੀਂ ਸ਼ਾਨਦਾਰ ਫਾਇਰ ਵਰਕ ਦੇਖ ਸਕੋ ਠੀਕ ਹੈ ਹਾਂਜੀ ਦੇਖ ਸਕਦੇ ਹੋ ਕਿੰਨਾ ਹੀ ਇਕੱਠ ਹੋ ਗਿਆ ਠੀਕ ਹੈ ਵੇਟਿੰਗ ਅਤੇ ਵੇਟਿੰਗ ਚੱਲ ਰਹੀ ਹੈ ਬਹੁਤ ਹੀ ਜ਼ਿਆਦਾ ਇਕੱਠ ਹੋਇਆ ਪਿਆ ਬਹੁਤ ਹੀ ਜ਼ਿਆਦਾ ਇਕੱਠ ਮਤਲਬ ਕੋਈ ਲਿਮਿਟ ਨਹੀਂ ਕੋਈ ਨੰਬਰ ਕਾਊਂਟ ਨਹੀਂ ਕਰ ਸਕਦੇ ਵੀ ਕਿੰਨੀ ਪਾਪੂਲੇਸ਼ਨ ਇੱਥੇ ਇਕੱਠੀ ਹੋਈ ਪਈ ਹੈ ਅਤੇ ਹਾਂਜੀ ਪਟਾਕੇ ਸਟਾਰਟ ਹੋਣ ਹੀ ਵਾਲੇ ਆ ਹੁਣ ਇਨ 3, 2, 1 ਤਾਂ ਹਾਂਜੀ ਦੇਖ ਸਕਦੇ ਹੋ ਕਿਵੇਂ ਪਟਾਕੇ ਚੱਲ ਰਹੇ ਨੇ ਲੋਕ ਕਾਫੀ ਖੁਸ਼ ਨੇ ਠੀਕ ਹੈ ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਬਹੁਤ ਹੀ ਜ਼ਿਆਦਾ ਹਾਂਜੀ ਹੁਣ ਆਪਾਂ ਚੱਲਦੇ ਹਾਂ ਵਾਪਸ ਗੱਡੀ ਕੋਲ ਅਤੇ ਬਸ ਬੇਸਿਕਲੀ ਇਹੀ ਸੀਗਾ ਅਤੇ ਹਾਂਜੀ ਕਾਫੀ ਟਾਈਮ ਚੱਲਦੇ ਰਹਿਣੇ ਆ ਪਰ ਆਪਾਂ ਇੰਨਾ ਟਾਈਮ ਨਹੀਂ ਰੋਕਾਂਗੇ ਹੁਣ ਆਪਾਂ ਚੱਲਦੇ ਹਾਂ ਵਾਪਸ ਗੱਡੀ ਦੇ ਵਿੱਚ
ਤੇ ਉਹ ਰਸਤਾ ਮੈਂ ਤੁਹਾਨੂੰ ਦਿਖਾਉਣ ਲੱਗਿਆ ਜਿੱਥੋਂ ਦੀ ਤੁਸੀਂ ਵਾਪਸ ਜਾ ਸਕਦੇ ਹੋ ਸਟੇਅਰਸ ਦੇ ਥਰੂ ਤੇ ਤੁਹਾਨੂੰ ਮੈਂ ਦਿਖਾਉਣਾ ਦੂਜੀ ਸਾਈਡ ਹੁਣ ਤਾਂ ਹਾਂਜੀ ਅੱਗੇ ਚੱਲਦੇ ਰਹਿਣਾ ਠੀਕ ਹੈ ਇਹ ਭੜਾਕੇ ਕੰਟੀਨਿਊ ਹੀ ਰਹਿਣਗੇ ਕਾਫੀ ਸਮੇਂ ਤੱਕ ਤੇ ਬਾਅਦ ਵਿੱਚ ਇੱਕੋ ਦਮ ਰਸ਼ ਹੋ ਜਾਣਾ ਤਾਂ ਹੀ ਆਪਾਂ ਪਹਿਲਾਂ ਹੀ ਲੀਵ ਕਰ ਰਹੇ ਹਾਂ ਤਾਂ ਹਾਂਜੀ ਕੀ ਕਰਨਾ ਤੁਸੀਂ ਆਹ ਵਾਲੇ ਰਸਤੇ 'ਤੇ ਜਾਣਾ ਠੀਕ ਹੈ ਤਾਂ ਇੱਥੇ ਇੱਕ ਪਾਸ ਵੀ ਬਣਿਆ ਹੋਇਆ ਜਿਹਨੂੰ ਤੁਸੀਂ ਫੋਲੋ ਕਰ ਸਕਦੇ ਹੋ ਅਤੇ ਆਪਾਂ ਗਰਾਸ ਦੇ ਥਰੂ ਲੰਘ ਰਹੇ ਹਾਂ ਪਰ ਆਹ ਵਾਲਾ ਪਾਸ ਬਣਿਆ ਹੋਇਆ ਇਹਨੂੰ ਫੋਲੋ ਕਰ ਸਕਦੇ ਹੋ ਤੁਸੀਂ ਅਤੇ ਆਪਾਂ ਚੱਲਦੇ ਵਾਪਸ ਹੁਣ ਆਹ ਵਾਲੇ ਰੋਡ 'ਤੇ ਤਾਂ ਹਾਂਜੀ ਉਹ ਸਾਹਮਣੇ ਝੂਲੇ ਵੀ ਲੱਗੇ ਹੋਏ ਨੇ ਬੱਚਿਆਂ ਲਈ ਵੱਡੇ ਅਡਲਟ ਵੀ ਖੇਡ ਸਕਦੇ ਨੇ ਅਤੇ ਕੱਟ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਹਜੇ ਵੀ ਪਟਾਕੇ ਕੰਟੀਨਿਊ ਨੇ ਅਤੇ ਪਰ ਆਪਾਂ ਚੱਲਦੇ ਹਾਂ ਵਾਪਸ ਤਾਂ ਇੱਥੋਂ ਇੱਕ ਰੋਡ 'ਤੇ ਆਉਂਦਾ ਇੱਥੋਂ ਆ ਛੋਟਾ ਜਿਹਾ ਪਾਥ ਇਹਨੂੰ ਆਪਾਂ ਫੋਲੋ ਕਰਨਾ ਠੀਕ ਹੈ ਤਾਂ ਇਹਨੂੰ ਫੋਲੋ ਕਰਦੇ ਆਪਾਂ ਜਾਵਾਂਗੇ ਤੇ ਇੱਦਾਂ ਹੀ ਚੱਲਦੇ ਰਹਿੰਦੇ ਹਾਂ ਪਟਾਕੇ ਪਰ ਆਪਾਂ ਚੱਲਦੇ ਹਾਂ ਵਾਪਸ ਤੇ ਅਗੇਨ ਹੈਪੀ ਨਿਊ ਈਅਰ ਸਾਰਿਆਂ ਨੂੰ ਠੀਕ ਹੈ ਆਈ ਹੋਪ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆਉਣ ਆਹ ਸਾਲ ਤਾਂ ਹੁਣ ਦੇਖੋ ਵੀ ਪਟਾਕੇ ਖਤਮ ਹੋ ਗਏ ਤੇ ਲੋਕ ਦੇਖੋ ਕਿਵੇਂ ਭੱਜੇ ਜਾਂਦੇ ਨੇ ਕਿਉਂਕਿ ਪਤਾ ਵੀ ਇੱਥੇ ਰਸ਼ ਹੋ ਜਾਣਾ ਇੱਕਦਮ ਤਾਂ ਲੋਕ ਭੱਜ ਦੌੜ ਦੇ ਵਿੱਚ ਲੱਗ ਗਏ ਗੱਡੀਆਂ ਫਸਣਗੀਆਂ ਇਦੋਂ ਬਾਅਦ ਠੀਕ ਹੈ ਦੇਖੋ ਲੋਕ ਦੇਖੋ ਕਿਵੇਂ ਇਕੱਠੇ ਹੋ ਕੇ ਜਾਂਦੇ ਹੁਣ ਤਾਂ ਹਾਂਜੀ ਉੱਥੋਂ ਆਪਾਂ ਆਏ ਸੀਗੇ ਠੀਕ ਹੈ ਅਤੇ ਇੱਧਰ ਰਹੀਆਂ ਪੌੜੀਆਂ ਇਹ ਪੌੜੀਆਂ ਦੇ ਥਰੂ ਤੁਸੀਂ ਸਕਾਈਲਾਈਨ ਟਾਵਰ ਦੀ ਪਾਰਕਿੰਗ ਦੇ ਕੋਲ ਪਹੁੰਚ ਸਕਦੇ ਹੋ ਇੱਕ ਸ਼ੋਰਟਕੱਟ ਹੈ ਨਹੀਂ ਤੁਹਾਨੂੰ ਆਲ ਦਾ ਵੇ ਬੈਕ ਜਾ ਕੇ ਘੁੰਮ ਕੇ ਉੱਥੋਂ ਦੀ ਆਉਣਾ ਪੈਣਾ ਬਸ ਇਹ ਥੋੜ੍ਹਾ ਜਿਹਾ ਹਾਰਡ ਹੈ ਥੋੜ੍ਹੀ ਐਕਸਰਸਾਈਜ਼ ਹੋਣੀ ਆ ਤੁਹਾਡੀ ਅਤੇ ਹਾਂਜੀ ਕਾਫੀ ਪੌੜੀਆਂ ਇੱਥੇ ਬਹੁਤ ਕੇਅਰਫੁੱਲ ਜਾਇਓ ਇੱਥੋਂ ਫਿਸਲ ਕੇ ਡਿੱਗ ਨਾ ਜਾਇਓ ਹਾਂਜੀ ਉਹ ਪਿੱਛੋਂ ਆਪਾਂ ਆਏ ਸੀਗੇ ਅਤੇ ਆਲਮੋਸਟ ਉੱਪਰ ਆ ਚੁੱਕੇ ਹਾਂ ਇੱਥੇ ਪੌੜੀਆਂ ਲੱਗੀਆਂ ਹੋਈਆਂ ਪੌੜੀਆਂ ਥਰੂ ਆਪਾਂ ਉੱਪਰ ਜਾਵਾਂਗੇ ਅਤੇ ਹਾਂਜੀ ਜਿਵੇਂ ਤੁਸੀਂ ਐਕਸੈਸ ਕਰ ਸਕਦੇ ਹੋ ਪਾਰਕਿੰਗ ਅਤੇ ਆ ਰਿਹਾ ਸਕਾਈਲਾਈਨ ਟਾਵਰ ਅਤੇ ਉਹ ਵਾਲੀ ਪਾਰਕਿੰਗ ਤੋਂ ਰਾਈਟ ਹੇਅਰ ਦਿਸ ਇਜ਼ ਦਾ ਪਾਰਕਿੰਗ ਤਾਂ ਹਾਂਜੀ ਬੇਸਿਕਲੀ ਇਹ ਸੀਗਾ ਨਾਇਗਰਾ ਫਾਲ ਦਾ ਟੂਰ ਅਤੇ ਮੈਂ ਕੋਸ਼ਿਸ਼ ਕੀਤੀ ਵੱਧ ਤੋਂ ਵੱਧ ਇਨਫੋਰਮੇਸ਼ਨ ਐਡ ਕਰਨ ਦੀ ਅਤੇ ਆਈ ਹੋਪ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਜਾਂ ਆਪਾਂ ਵਲੋਗ ਕਰੀਏ ਵਲੋਗ ਵਧੀਆ ਲੱਗਿਆ ਹੋਵੇ ਅਤੇ ਅਗਰ ਵਧੀਆ ਲੱਗਿਆ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਣਾ ਮਿਲਦੇ ਹਾਂ ਆਪਾਂ ਅਗਲੇ ਪਾਰਟ ਦੇ ਵਿੱਚ ਥੈਂਕ ਯੂ ਸੋ ਮੱਚ ਅਤੇ ਇੱਕ ਲਾਸਟ ਗੱਲ ਅਗੇਨ ਹੈਪੀ ਨਿਊ ਈਅਰ